Thank you.
सज्जन सच्चा पातशाह देशाओ जिस पास बैठे आसो ही है श्लोक महला नवा गुण गोविंद गायो नहीं जन मैं अकारथ कीना कहो नानक हर पाज मना जय बिद जल को मीना देखया न स्यों काहे रचयो कहो नानक पाज हर मना हरे न जम की फास तर नाप यों ही गयो यो जरा तन जीता कहो नानक पाज हर मना जात है भी बिरद पयो सूज
संपत सागर अपनी कारमान एन मैं काश संगी नहीं नानक साची जान पत ते उदारन पहरन अनाथ के नाथ कहो नानक तेह जानिया सदा बात तुम साथ तान तान जेह तो को दियो तासियोने हो ना कीना कहो नानक नर बावरे तान संपे सुख दियो अर्जनी कहताम कहो नानक सुन रे मना सिमरत काहे नाराम सब सुख दाता राम है दूसर नायन को सुन रे मना सिमरत गात होए जेह सिमरत गात पाई है ते पाजरे तैमीता कहो नानक सुन रे मना आड कटत हनीता पाँच तत्त को तान रचयो जानो चतरस जान जेहते उपजो नान का दीन ताहे मैं मान काट काट मैं हर जूबस कहो नानक तेह बाज मना कौन देव करे पार सुख दुख जे परस नहीं लोभ मोह अभिमान कहो नानक सुन रे मना मूरत भगवान निंदया नहीं जहे कंचन लोह समान कहो नानक सुन रे मना भगत कहे तै जान हरख सोग जाके नहीं बैरी मीत समान कहो नानक सुन रे मना वक्त ताहे ते जान पै काहू को देत नह पै मान त्यान कहो नानक सुन रे मना ज्ञानी ताहे बखान जे सगली तजी यो पेख वैराग कहो नानक सुन रे मना हार माथे पाग जे माया ममता तजी तावते भयो उदास कहो नानक सुन रे ब्रह्म निवास जे प्राणी हो मैं तजी करता राम पहचान कहो नानक वह मुक्त नर हे मन साची मान पैनासन दुर मत हरन काल में हर को नाम
सदन जो नानक पजा सहल होए ते काम जे बागुन गोविंद पजो कारण सुनो हर नाम कहो नानक सुन रे मना जो प्राणी ममता तुझा अहंकार कहो नानक आपन तर जग को जान एह मैं कछु साचो नहीं नानक बिन भगवान निस दिन माया कारने प्राणी डोलत नीता कोटन मैं नानक को से जानते बुद्ध बुदा जैन सनीता जग रचना तैसे रची कहो नानक सुनीता प्राणी कछु न चेताई माया का कहो नानक बिन हार भजन हरत ताए जम खंदा जो सुख को चाहे सदा करन राम की ले है कहो नानक सुन रे मंगा रब मानक दे माया कारण तावही मूर्ख लोग अजाना कहो नानक बिन हर भजन गिरता जन्म सिराना जो प्राणी निस दिन पजै उपराम तेजा हार जान हार अंतर नहीं नानक साची मान मन माया में फद रहे हो बिसरे हो गोविंद नाम कहो नानक बिन हार भजन जीवन कौन काम प्राणी राम न चेतई माधि माया कै अंदा कहो नानक हर भजन बिना हरत ताहे जम फंदा सुख में बहु संगी पाए सुख में संग न कोए कहो नानक हर भज मना अंत सहाई होए जन्म जन्म परम तफेरे ओ मिटियो न जम कूत्रास दुर्मत स्यो नानक फदेओ कहो नानक हर भज मना तसहाई हो निरपै पावे पास जतन बहुत मैं कर रहे हो मिटियो न मन को मान दुर्मत स्यो नानक फदेओ राखले ओ भगवान बाल जवानी अर बिरद फुना तीन आवाज
अवस्था जान कहा नानक हर भजन बन मेरा सब ईमान करण तो सोना कियो हरि हो लोभ के फंदा नानक समयो राम गयो मन माया में राम रहे हो सतनायन मीता नानक मूरत चितर जयो नानक नायन पीता नार चाहत काश आर वात रहे उठगार नानक भाषी गालदारी जतन बहुत सुख के किए दुख को कियो ना कोए कह नानक सुन रे मना जगत पिखारी फिर तो है को दाता राम कह नानक मन से मरते पूरन हो काम झूठ मान को हाकरा जग सुपने जो जान इन में काश तेरो नहीं नानक कहो बखान गर्व करत है देखो शैशन में मीता जे प्राणी हर जस कहे ओ नानक ते जग जीता जे काट से मरन राम को नार मुक्ता जान ते नार हर अंतर नहीं नानक साची मान एक भगत भगवान ये प्राणी के नाहे मन जैसे सुकर स्वान नानक मानो ताहे तन स्वामी को गृह ज्यो सदा स्वान तजत नहीं नित नानक ए बेद हर पजो एक मन हो एक चित तीर्थ वर्त आर दान कर मन में धरे गुमान नानक ने फल जात ते चर स्नान सिर कंप्यो पग डग मगे निज कर देखो जगत में को काहूं को नाहे नानक थेर हर भगत है तेरा खो मन माहे जग रचना सब झूठ है थिर नार है यो बालू की पीता राम गयो रावण गयो जाको बहु परवार कह नानक थिर काश नहीं दुपने जो संसार
ਕੀਜੀਐ ਸੰਸਾਰ ਕੋ ਫਿਰ ਨਹੀਂ ਕੋਏ ਜੋ ਉਪਜੋ ਸੋ ਬਿਨਸ ਹੈ ਪਰ ਆਜ ਕੈ ਕਾਲ ਨਾਨਕ ਹਰ ਗੁਣ ਗਾਏ ਲੇ ਸਗਲ ਜੰਜਾ ਛੁਟਕ ਬੰਦਨ ਪਾਰੇ ਆਸ਼ੂ ਨਾ ਹੋ ਤੇ ਪਾਏ ਕਹ ਨਾਨਕ ਅਬ ਓਟ ਹਰ ਸੁਹਾਏ ਬਾਲ ਹੋਆ ਬੰਦਨ ਛੁਟੇ ਤੁਮਰੇ ਹਾਥ ਮੈਂ ਹੋਤ ਸੁਹਾਏ ਸੰਗ ਸੁਖਾ ਸਭ ਤਾਜ ਗਾਏ ਹੋ ਸਾਥ ਕਹ ਨਾਨਕ ਇਹ ਬਿਪਤ ਮੈਂ ਸੰਕਟ ਮਿਟੈ ਦਰਸ ਤੁਹਾਰੋ ਹੋਏ ਰਾਮ ਨਾਮ ਉਰ ਮੈਂ ਗਹਿਓ ਕੈ ਸਮ ਨਹੀਂ ਕੋਏ ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ ਮੰਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋ ਕਾ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਾਇਓ ਇਸ ਕਾ ਸਵਸ ਆਧਾਰੋ ਜੇ ਕੋ ਖਾਵੇ ਸਿਕਾ ਹੋਏ ਉਦਾਰੋ ਏ ਵਸਤ ਤਜੀ ਨਾ ਜਾਈ ਨਿਤ ਨਿਤ ਰਖਿਓਰ ਧਾਰੋ ਤਮ ਸੰਸਾਰ ਚਰਨ ਲਗ ਤਰੀਐ ਤਬ ਨਾਨਕ ਬ੍ਰਹਮ ਪਸਾਰ ਸਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਾਤੋ ਨਹੀਂ ਮੈਨੂੰ ਜੋਗ ਕੀਤੋਈ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ ਤਰਸ ਪਿਆ ਮੇਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਥੀਵੇ ਹਰੇ ਓਅੰਕਾਰ ਸਤਿਗੁਰ ਪ੍ਰਸਾਦ
राग माला रागी संग पंच बरंगन संग अलापे अठू नंदन प्रश्न राग पैरू वै करही पंच राग नी संग उचर प्रथम भैरवी बलावली पुण्या की गावे बंगली पुण्य असले की पै बारी ए भैरों की पंचो नारी पंच हर जी साथ सुनावे बंगाल मद माधु गावे ललत बलावल गावही अपनी अपनी भांत अट पुत्र भैरव के गावे गायन पात्र दुतिया माल को सक लाप संग रागनी पंचो थापे गौंड करी अर देव गंदारी गंदारी सी होती वचार तनासरी पंचो गाय माल राको सक संग लाय मारू मतंग में वारा पर्वत चंड को सके ओबारा खौ फटे ओ पौरा नंद गाय अट माल को सक संग लाय पुण्य आयो हिंडोला पंच नार संग अट सुत उठे ताल कलोला गायन तार मिलावे ते लंगी देव करे आई बसंती संदूर सहाय सहिरी ले पार जा संग लाई पंचु आरिया सुरमानंद पास कर आय चंद्र बन मंगल सुहाय सरसवान ओ आए बनुदा गावे सरस बसंत कुमुदा अट पुत्र मैं कहे सुवारी पुण्य आई दीप की बारी काशिली पट मंजरी टूटी कही आलाप काम दियो गुजरी पांचो संग वरंगन लावे बैरारी का नाटी तरी गौरी गावे आसावरी ते पासे सिंधवी आलापी श्री राशो पांचो थापी सालू सारद सागरा और गोंड गावीरा अट पुत्र श्री राके गोंड को महावीर खाटा बेग राग वै गावे पांचो संग वरंगन लावे सोरठ गोंड मलारी तुनी फुन गावे आसा गुण गुणी उच्चे सोर सो पुन किनी बेगराग स्यो पांचो चीनी बैरा तार गाज तार के दारा जवली तानट अजल तारा पुन गावे शंकर ओ श्यामा बेगराग पुत्र के नामा
खट राग उन गाए संग राग नहीं तीसा सबे पुत्र रागन के आठारह दस बीस खट राग उन गाए संग राग नहीं तीसा सबे पुत्र रागन के आठारह दस बीस वाहे गुरु जी का खालसा वाहे गुरु जी की फतेह। वाहिगुरु सतनाम श्री वाहिगुरु सतनाम श्री वाहिगुरु। वाहिगुरु सतनाम श्री वाहिगुरु। सतनाम श्री वाहिगुरु। सौ गुरु करी सत्संग जीओ।
ਬੜੇ ਪ੍ਰੇਮ ਸਤਿਕਾਰ ਸਹਿਤ ਪਰਸੋਂ ਰੋਜ ਤੋਂ ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਮਾਂ ਵਾਕ ਅਨੁਸਾਰ ਪਵਿੱਤਰ ਸਥਾਨ ਧੰਨ ਧੰਨ ਭਾਈ ਸੰਤ ਜੀ ਔਰ ਭਾਈ ਸੁਧਾਰ ਜੀ ਇਸ ਪਾਵਨ ਪਵਿੱਤਰ ਸਥਾਨ ਤੇ ਆਪਾਂ ਪਰਸੋਂ ਰੋਜ ਤੋਂ ਇਲਾਹੀ ਬਾਣੀ ਦੇ ਨਾਲ ਜੁੜੇ ਹੋਏ ਹਾਂ ਔਰ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਮਿਹਰ ਬਖਸ਼ਿਸ਼ ਸਦਕਾ ਜੋ ਅੱਜ ਇਲਾਹੀ ਬਾਣੀ ਦੇ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਾਏ ਗਏ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਇਸ ਵਕਤ ਜੋ ਨਾ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਇਆ ਸਤਿਗੁਰਾਂ ਦੇ ਚਰਨ ਕਮਲਾਂ ਪਾਸ ਆਰਤੀ ਕੀਰਤਨ ਦੇ ਜਾਪ ਹੋਣੇ ਆ ਬੇਨਤੀ ਹੈ ਦਾਸ ਦੀ ਜਿੱਥੇ ਤੱਕ ਆਵਾਜ਼ ਪਹੁੰਚਦੀ ਹੈ ਆਪੋ ਆਪਣੇ ਘਰ ਦੇ ਰੁਝੇਵਿਆਂ ਨੂੰ ਤਿਆਗਦੇ ਹੋਏ ਕੰਮ ਕਾਰ ਨੂੰ ਤਿਆਗਦੇ ਹੋਏ ਜਾਂ ਜਿਹੜੀਆਂ ਸੰਗਤਾਂ ਇੱਧਰ ਉੱਧਰ ਘੁੰਮ ਰਹੀਆਂ ਉਹਨਾਂ ਨੂੰ ਬੇਨਤੀ ਹੈ ਕਿ ਸਤਿਗੁਰਾਂ ਦੇ ਦਰਬਾਰ ਵਿੱਚ ਆ ਕੇ ਸੱਜੋ ਹਾਜ਼ਰੀਆਂ ਲਵਾਓ ਔਰ ਪ੍ਰਬੰਧਕਾਂ ਵੱਲੋਂ ਬੜੇ ਸੋਹਣੇ ਪੰਡਾਲ ਸਜਾਏ ਗਏ ਆ ਪੰਡਾਲ ਦੇ ਵਿੱਚ ਆ ਕੇ ਸੱਜੋ ਔਰ ਬਾਣੀ ਸਰਵਣ ਕਰੋ ਜੀ ਆਓ ਬੜੇ ਪ੍ਰੇਮ ਸਤਿਕਾਰ ਸਹਿਤ ਆਰਤੀ ਕੀਰਤਨ ਦੇ ਜਾਪ ਸਰਵਣ ਕਰੀਏ ਜੀ ਵਾਹਿਗੁਰੂ ਵਾਹਿਗੁਰੂ ਹੇ ਗੁਰੂ ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀ ਹੋ ਦਿਆਲ ਦਰਸ਼ਨ ਦਿਓ ਆਪਣਾ ਐਸੀ ਬਖਸ਼ ਕਰੀ ਦੀਨ ਦਰਦ ਦੁੱਖ ਪੰਜਨਾ ਘਟ ਘਟ ਨਾਥ ਅਨਾ ਸਰਣ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾ ਵਾਹਿਗੁਰੂ ਗਗਨ ਮੈਂ ਥਾਲ ਰੱਬ ਚੰਦ ਦੀਪਕ ਬਨੈ ਤਾਰਿਕਾ ਮੰਡਲ ਜਨਕ ਮੋਤੀ ਧੂਪ ਮਲਿਆਣ ਲੋ ਪਵਨ ਚਬਰੋ ਕਰੇ ਸਗਲ ਬਨ ਰਾਏ ਫੁਲੰਤ ਚੋਤੀ ਕੈਸੀ ਆਰਤੀ ਹੋਏ ਪਵ ਖੰਡਾ ਤੇਰੀ ਆਰਤੀ ਅਨਹਤ ਸ਼ਬਦ ਬਜੰਤ ਤੇਰੀ ਸਹਿਸ ਤਬ ਨੈਨ ਨਨ ਨੈਨ ਹੈ ਤੋ ਸਹਿਸ ਮੂਰਤ ਨਨਾ ਏਕ ਤੋਹੀ ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਿਸ ਤਬ ਗੰਧ ਏਵ ਚਲਤ ਮੋਹੀ ਸਭ ਮੈਂ ਜੋਤ ਜੋਤ ਹੈ ਸੋਏ ਕਿਸ ਦੇ ਚਾਨਣ ਸਭ ਮੈਂ ਚਾਨਣ ਹੋਏ ਗੁਰਸਾਖੀ ਜੋਤ ਪ੍ਰਗਟ ਹੋਏ ਜੋਤ ਸੁਭਾਵੇ ਆਰਤੀ ਹੋਏ ਹਰ ਚਰਨ ਕਮਲ ਮੁਕਰੰਦ ਲੋਭਿਤ ਮਨੋ ਆਨੰਦ ਮੋਹੇ ਆਹੀ ਤੇ ਆਸਾ ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋਏ ਜਾਤ ਤੇਰੇ ਨਾਏ ਵਾਸਾ ਨਾਮ ਤੇਰੋ ਆਰਤੀ ਮਜਨ ਮੁਰਾਰ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਨਾਮ ਤੇਰੋ ਆਸਨੋ ਨਾਮ ਤੇਰੋ ਓਰਸਾ ਨਾਮ ਤੇਰਾ ਕੇਸਰੋ ਲੇ ਛੁਟਕਾਰੇ
नाम तेरा अम्बला नाम तेरो चंदन कस जपे नाम ले तुझे को चारे नाम तेरा दीवा नाम तेरो बाती नाम तेरो तेल ले नाम तेरे की जोत लगाई पयो चार पवन सगरार नाम तेरो तागा नाम फूल माला पारे अठार सगल जुठारे तेरो किया तुझे किया यार को नाम तेरा तू ही जबर टोलारे दस अठाया तू सठ चारे खानी ए है वरतन सगल संसारे कह रविदास नाम तेरो आरती सत नाम है हर भोग तुहारे धूप दीप रित साज आरती बार न जाऊं स्वामी कमला पाती मंगला हर हर मंगला नित मंगला रामा भगत रामानंद जाने पूरन परमा नंद बखान मदन मूरत पैतार गोविंद सैन पने पज परमानंद सुन संदेया तेरी देव देवा कर आद पत आद समाई सिद्ध समाद तेरो अंत नहीं पाया लाग रहे शरणाई ले आरती हो पुरख निरंजन सतगुर पूज पाई खांडा ब्रह्मा निगम विचारे तेरो अलख न लखिया जाई तात तेल नाम किया बाती दीपक दे उजियारा जोत लाए जगदीश जगाया कोई पूजे पूजन हारा पंच शब्द या नाद बाजे संगे सारंग पानी जी कभी दास तेरी आरती किनी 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 जिनरंकार निर्वाणी गोपाल तेरा आरता जी दयाल तेरा आरता जो जन तुमरी भगत करन ते तिनके काज सवार दाल सीता मांगो कियो हमरा खुशी करे नित जियो पनिया छातन नीका अनाज मांगो सत सीका कऊ पैस मांगो लावेरी एक काज मतुरी चंगेरी कर की गीहन चंगी जन तन्ना ले वै मंगी जी गोपाल तेरा आरता जी दयाल तेरा आरता सोरठ भूखे भगत न कीजे ये माला अपनी लीजे हो मांगो संतन रहना मैं ना ही किसी का देना माधो कैसी बनी तुम संगे अपना देव तो ले वो मंगे दोए सेर मांगो चूना पाओ पियो संग लूना अध सेर मांगो ताले मोको दोनों वक्त जिवाले खाट मांगो तलाई खाट मांगो चौपाई सिरहाना अवर तलाई ऊपर को मांगो कींदा तेरी भक्त करे जन कींदा मैं ना ही गीता लगो एक नाम तेरा मैं भगो कह कबीर मन मान्या तो हर जान्या माधो कैसी बनी तुम संगे संगे आप ना देवो ता लेवो मंगे मंगे माधो कैसी बनी तुम संगे संगे आप ना देवो ता लेवो मंगे मंगे दोरा लोप चंड का हो गई सुरपत को तेरा दानव मारिया पेख कर
किने संतन कार सगल द्वार को छाड़ के गयो तुहारो द्वार बाई गई की लाज अस गोविंद दास तुहार याते प्रसन्न पए है महामुन देवल के तप में सुख पावे जग करे को वेद करे पवता पर मिल ध्यान लगावे चाल रताल मृदांगो पांगर बाबली फूलन की बरखा बरसावे आरती कोट करे सुर सुंदर पेक पुरंदर के बल जावे दानव दक्षिण देके प्रदक्षिण पाल में कुमकुम अछत लावे ओत कुलाहल देवपुरी मेल देवन के कुल मंगल गावे दोहरा ऐसे चंड प्रताप ते देवन वड्यो प्रताप तीन लोक जय जय करे रहे नाम सत जाप चतर चत्रवर्ती चतर चत्र उग सर्वदा सर्व झुकते दयालं प्रणासी दयालं स्वरूपे सदा अंग संगे भूते कीता लोड़ी है कम कीता लोड़ी है कम जी सोहार पया किए महारा कीता लोड़ी है कम कीता लोड़ी है कम जी सोहार पे आ किए कारज देवो जी सवा कारज देवो जी सवा गुर सच साखिए महारा नानक हर गुण गाए नानक हर गुण अलक प्रभलाखिए महारा अलक प्रभ लाखिए राम कली महला तीजा आनंद को ओंकार सतगुरु प्रसाद आनंद पाया मेरी माए सतगुरु मैं पाया सतगुर ता पाया सहसती मन वजियां वादाईया राग रतन परवार परियां शब्द गा बनवाईया शब्दों तंगा बोहरी केरा मंजनी वसाया कह नानक आनंद हुआ सतगुरु मैं पाया ए मन मेरे तू सदा रहो हर नाले हर नाल रहो तू मन मेरे दुख सब सवारना अंगीकारो करे तेरा कारज सब सवारना सब नागला सम्राट स्वामी सो क्यों मनो विसारे कह नानक मन मेरे सदा रहो हर नाले साचे साहिबा क्या नाई कर तेरे करता तेरे सब कुछ जिस दे सो पावे सदा सिर सला तेरी नाम मन वसावे नाम जिनके मन वसिया वाजे शब्द कन्हेरे कह नानक सच्चे साहिब क्या नाई कर तेरे सच्चा नाम मेरा आधार साच नाम आधार मेरा जिन भुखा सब गवाइया कर शांत सुख मनाए वसिया जिन चा सब पूजाइया सदा कुर्बान कीता गुरु बैठो जिसदिया ए वडियाइया कह नानक सुनो संतो शब्द करो प्यारो सच्चा नाम मेरा आधार वाजे पंच शब्द तित कर सुपागे शब्द वाजे कला जित कर तारिया पंच दूत दुदवास कीते काल कंटक मारिया तुर कर्म पाया तुद जिन को से नाम हर के लागे कह नानक ते सुख हुआ तित घर अनहद बाजे आनंद सुनो वड पागी हो सगल मनोरथ पूरे पार ब्रह्म प्रभ पाया
उतरे सगल विसूरे दुख रोग संताप उतरे सुनी सच्ची बाणी संत साजन पए सर से पूरे गुरते जान सुनते पुनी कहते पवित्र सतगुर रहया भरपूर बिनवंत नानक गुर चरण लागे वाजे अनहद तूरे पवन गुरु पानी पिता माता धरत महाति देवस रात दोए दाई दया खेल सगल जगा चंगे आईया बोरे आया वाच धर्म अदूर करमी आपो अपनी के नड़के जिन्नी नाम ते आया गए मसकत काब नानक दे मुख ओजले केती छुट्टी नाल जिन्नी नाम ते आया गए मसकत काब नानक दे मुख ओजले केती छुट्टी नाल वाहिगुरु जी का खालसा वाहिगुरु जी की फतेह फतेह वाहिगुरु जी का खालसा वाहिगुरु जी की फतेह फतेह आस जियो पिंड सब तेरी तुम मात पिता हम बारक तेरे तुम्हारी कृपा में कोई न जाने तुमरा अंत ऊचे ते ऊचा भगवान सगल समगरी तुमरे सूतर तारी तुम ते हो सो तुम्हारी गत मित तुम ही जानी नानक दास तुद आगे अरदास हमारी जियो पिंड सब कहो नानक सब तेरी वड्याई कोई नाओ ना जाने मेरा वाहे गुरु बोलना जी सतनाम श्री वाहे गुरु वाहे गुरु वाहे गुरु जी तीने ताप निवारण हारा दुख हंता सुख रास ताको बिगन न कहु लागे जाकी प्रभ आगे अरदास अरदास एक ओंकार श्री वाहे गुरु जी की फतेह श्री भगवती जी सहाय वाह श्री भगवती जी की पातशाही दसवीं प्रथम भगवती समरकै गुरु नानक लई ध्याए फिर अंगद गुरते अमरदास रामदास हुई सहाय अर्जन हर गोबिंद नो सिमरो श्री हर राय श्री हर कृष्ण जी ध्याई है जिस जिठे सब दुख जाए तेग बहादुर सिमरिया कार नाम ने दावे ताए सब थाई हुए सहाए दसवें पातशाह साहब श्री गुरु गोबिंद सिंह जी महाराज सब थाई हुए सहाए दसा पातशाहिया दी जोत धन धन साहेब श्री गुरु ग्रंथ साहब जी के पाठ दर्शन दी दार दा ध्यान धरके बोलो जी वाहे गुरु जी पंजा प्यारिया चौहान साहब जादिया चाली मुक्तिया हठिया जपिया तपिया जिन्ना आप जी का नाम जपिया वंड के छकिया देख चलाई तेग वाही देख के अणडिठ कीता तेना प्यारिया सच्यारे दी कमाई दा ध्यान धरके बोलो जी वाहे गुरु जी जिन्ना सिंघा सिंघणिया ने धर्म हेत शीश दिते बंद बंद कटाए खोपरिया लहाइया चरखड़िया ते चढ़े तन आरिया नाल चराए गए सिखी केसा सुआसा संग निभाई धर्म नहीं हारिया गुरुद्वारिया दी सेवा लई कुर्बानियां कीतियां तिना दी कमाई दा ध्यान धरके बोलो जी वाहे गुरु जी पंजा तख्तां सरबत गुरुद्वारिया दा ध्यान धरके बोलो जी वाहे गुरु जी
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ ਦੇਖ ਤੇਗ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਬਿਵੇਕ ਦਾਨ ਵਿਸਾ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਹਰਿਮੰਦਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦੇ ਰਾਖੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਸੇਵਕਾਂ ਵੱਲੋਂ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਸਤਿਗੁਰੂ ਜੀ ਆਪ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਂਪੁਰਸ਼ ਬਾਬਾ ਸੰਤ ਸਧਾਰਨ ਜੀ ਦੇ ਅਸਥਾਨਾਂ ਦੇ ਉੱਪਰ ਸਲਾਨਾ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਸਤਿਗੁਰੂ ਜੀ ਸੇਵਕ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਜਾਪ ਪ੍ਰਾਰੰਭ ਕਰਵਾਏ ਗਏ ਸਨ ਸਤਿਗੁਰੂ ਜੀ, ਜਿਸ ਵਿੱਚ ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਰਦਾਰ ਹਰਦੀਪ ਸਿੰਘ ਭੱਟੀ ਸਮੂਹ ਪਰਿਵਾਰ ਵੱਲੋਂ ਔਰ ਦੂਸਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਰਦਾਰ ਭਜਨ ਸਿੰਘ ਮੱਟੂ ਸਮੂਹ ਮੱਟੂ ਪਰਿਵਾਰ ਵੱਲੋਂ ਪਰਿਵਾਰਾਂ ਦੀ ਚੜ੍ਹਦੀ ਕਲਾ ਵਾਸਤੇ ਤੰਦਰੁਸਤੀਆਂ ਵਾਸਤੇ ਸਤਿਗੁਰੂ ਜੀ ਸੇਵਕਾਂ ਨੇ ਆਪ ਜੀ ਦਾ ਓਟ ਆਸਰਾ ਲੈਂਦੇ ਹੋਏ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਕਰਵਾਏ ਸਨ ਸਤਿਗੁਰੂ ਜੀ, ਆਪ ਜੀ ਦੀ ਅਪਾਰ ਦਇਆ ਸਦਕਾ ਇਸ ਟਾਈਮ ਸੰਪੂਰਨਤਾਈ ਭੋਗ ਪਾਏ ਗਏ ਹਨ ਸਤਿਗੁਰੂ ਜੀ। ਪਾਠੀ ਸਿੰਘਾਂ ਕੋਲੋਂ ਬਾਣੀ ਪੜ੍ਹਦਿਆਂ ਸੇਵਾਦਾਰਾਂ ਕੋਲੋਂ ਸੇਵਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ, ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ, ਅੱਗੇ ਤੋਂ ਸਮਤ ਬਖਸ਼ਿਸ਼ ਕਰਨੀ, ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦੀ ਸੇਵਾ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਨੀ ਸਤਿਗੁਰੂ ਜੀ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਨੂੰ ਮੁੱਖ ਰੱਖਦਿਆਂ ਸਤਿਗੁਰੂ ਜੀ ਸੇਵਕ ਪਰਿਵਾਰਾਂ ਵੱਲੋਂ ਭੋਗ ਦੀਆਂ ਖੁਸ਼ੀਆਂ ਵਿੱਚ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਸਤਿਗੁਰੂ ਜੀ ਆਪ ਜੀ ਵਾਸਤੇ ਸੁੰਦਰ ਰੁਮਾਲਾ ਸਾਹਿਬ ਪਲਕਾਂ ਸਮੇਤ ਦੋਹਾਂ ਹੀ ਪਰਿਵਾਰਾਂ ਵੱਲੋਂ ਹਾਜ਼ਰ ਕੀਤੇ ਹਨ ਸਤਿਗੁਰੂ ਜੀ, ਆਪ ਅੰਗੀਕਾਰ ਕਰੋ। ਸੇਵਕਾਂ ਦੇ ਲੋਕ ਪਰਲੋਕ ਪਰਦੇ ਕੱਜਣੇ ਅੰਗ ਸੰਗ ਸਹਾਈ ਹੋਣਾ ਦੇਸਾਂ ਪਰਦੇਸਾਂ ਵਿੱਚ ਸਹਾਇਤਾ ਕਰਨੀ ਸਤਿਗੁਰੂ ਜੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਸਤਿਗੁਰੂ ਜੀ। ਪਹਿਲੀ ਲੜੀ ਵਿੱਚ ਸਰਦਾਰ ਅਜੀਤ ਸਿੰਘ ਅੰਗਾ ਕੀੜੀ ਜਿਸ ਵਿੱਚ ਪਹਿਲੇ ਪਾਠ ਦੀ ਸੇਵਾ ਲਈ ਸੀ ਸਤਿਗੁਰੂ ਜੀ, ਔਰ ਦੂਸਰੇ ਪਾਠ ਦੀ ਸੇਵਾ ਜਸਵਿੰਦਰ ਸਿੰਘ ਮਾਲੋਵਾਲ ਦੋਹਾਂ ਹੀ ਪਰਿਵਾਰਾਂ ਵੱਲੋਂ ਪਹਿਲੀ ਲੜੀ ਵਿੱਚ ਅਖੰਡ ਪਾਠ ਪ੍ਰਾਰੰਭ ਕਰਵਾਏ ਗਏ ਸਨ ਸਤਿਗੁਰੂ ਜੀ। ਸਲਾਨਾ ਜੋੜ ਮੇਲੇ ਦੇ ਅੰਦਰ ਸਤਿਗੁਰੂ ਜੀ ਬਾਬਾ ਸੰਤ ਸਧਾਰਨ ਜੀ ਦੇ ਅਸਥਾਨਾਂ ਦੇ ਉੱਪਰ ਇਲਾਕਾ ਨਿਵਾਸੀ ਸਾਧ ਸੰਗਤਾਂ ਪਿੰਡ ਮਹਿਤਪੁਰ ਦੀ ਸੰਗਤ ਮਾਲੋਵਾਲ ਸ਼ਾਹਪੁਰ ਖੁਰਮਪੁਰ ਨਕੋਦਰ ਜਲੰਧਰ ਲੁਧਿਆਣਾ ਕਿਸ਼ਨਪੁਰ ਟਾਲੀ ਸ਼ੰਕਰ ਅਤੇ ਇਲਾਕੇ ਦੀਆਂ ਸਾਰੀਆਂ ਹੀ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਬੇਅੰਤ ਸੇਵਾ ਲੰਗਰਾਂ ਦੀ ਸੇਵਾ ਮਾਇਆ ਦੀ ਸੇਵਾ ਗੁਪਤ ਅਰਦਾਸਾਂ ਸਤਿਗੁਰੂ ਜੀ ਸੇਵਕਾਂ ਵੱਲੋਂ ਦਰ ਪ੍ਰਵਾਨ ਕਰਨੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜਿਨ੍ਹਾਂ ਹੀ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ ਸੇਵਾ ਕੀਤੀ ਗਈ ਸਤਿਗੁਰੂ ਜੀ। ਸੇਵਾ ਥਾਏ ਪਾਉਣੀ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਸਤਿਗੁਰੂ ਜੀ ਕਿਰਪਾ ਕਰੋ। ਸੇਵਕਾਂ ਵੱਲੋਂ ਸਤਿਗੁਰੂ ਜੀ ਭੋਗ ਦੀਆਂ ਖੁਸ਼ੀਆਂ ਦੇ ਅੰਦਰ ਆਪ ਜੀ ਦੇ ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਪਵਿੱਤਰ ਕੜਾਹ ਪ੍ਰਸ਼ਾਦੀ ਦੇਖ ਸਜਾ ਕੇ ਹਾਜ਼ਰ ਕੀਤੀ ਹੈ। ਆਪ ਜੀ ਦਰ ਪ੍ਰਵਾਨ ਕਰੋ, ਭੋਗ ਲਗਾਓ, ਉਪਰੰਤ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਸਤਿਗੁਰੂ ਜੀ। ਸੇਵਕਾਂ ਵੱਲੋਂ ਬੇਅੰਤ ਅਰਦਾਸਾਂ ਬੇਨਤੀਆਂ ਜੋਦੜੀਆਂ ਸਤਿਗੁਰੂ ਜੀ। ਬੀਬੀ ਹਰਪ੍ਰੀਤ ਕੌਰ ਇੰਦੂ ਬਾਲਾ ਜੀ, ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਿਸ਼
ਬਖਸ਼ਿਸ਼ ਕਰਨੀਆਂ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਸਤਿਗੁਰੂ ਜੀ ਭਾਈ ਜਸਪਾਲ ਕਾਰੋਬਾਰਾਂ ਵਿੱਚ ਵਾਧੇ ਬਖਸ਼ਿਸ਼ ਕਰਨੇ ਵਿਦੇਸ਼ਾਂ ਦੇ ਕਾਰੋਬਾਰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਸਤਿਗੁਰੂ ਜੀ ਕਿਰਪਾ ਕਰੋ ਮਿਹਰਾਂ ਦੇ ਘਰ ਵਿੱਚ ਆ ਕਰਕੇ ਦਰਗਾਹੀ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਨਿਹਾਲ ਕਰੋ ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰਨੀ ਸਤਿਗੁਰੂ ਜੀ ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ ਸਰਬੱਤ ਕੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆ ਗਿਆ ਭਈ ਅਕਾਲ ਕੀ ਤਬੇ ਚਲਾਇਓ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾ ਕੀ ਜੋ ਪ੍ਰਭ ਕੋ ਮਿਲ ਬੋਝ ਹੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਖਵਾਰ ਹੋਏ ਸਭ ਮਿਲਾਂਗੇ ਬਚੇ ਸ਼ਰਨ ਜੋ ਉੱਠ ਗਈ ਸਭਾ ਮਲੇਸ਼ ਕੀ ਕਰ ਕੂੜਾ ਪਾਸ ਡੰਕਾ ਵਾਜੇ ਫਤਿਹ ਕਾ ਵੇਖ ਲੰਘ ਅਵਤਾਰ ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ ਜਗਮਗ ਜੋਤ ਬਰਾਜ ਰਹੀ ਸ੍ਰੀ ਅਬਚਲ ਨਗਰ ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੇ ਸੋ ਹਮਾਰੀ ਰੱਛਿਆ ਕਰੇ ਗੁਰ ਕਲਗੀ ਤਰ ਵਾਹਿਗੁਰੂ ਨਾਮ ਜੋ ਹਾਜੋ ਹੈ ਚੜੇ ਸੋਤਰੇ ਜੋ ਸ਼ਰਧਾ ਕਰ ਸੇਮ ਦੇ ਵਾਹਿਗੁਰੂ ਪਾਰੇ ਉਤਾਰਨ ਜੋ ਸ਼ਰਧਾ ਕਰ ਸੇਮ ਦੇ ਵਾਹਿਗੁਰੂ ਪਾਰੇ ਉਤਾਰਨ ਹਾਰ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ ਨਾਮ ਜਪੰਦੜੀ ਲਾਲੀ ਪੰਧ ਜਲੰਦੜੀ ਮੇਰਾ ਅੰਦਰ ਠੰਡਾ ਗੁਰਦਰਸ਼ਨ ਦੇਖ ਨਿਹਾਲੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ ਜਾਈ ਹੋ ਕੁਰਬਾਨ ਜਾਈ ਤੇਰੇ ਨਾਵੇ ਜਿਸ ਨਾਮ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ ਰਹਾਉ ਤੂੰ ਬਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ
ਸਰਣਾਈ ਮੁਖ ਨਿੰਦਕ ਕੈ ਸ਼ਾਈ ਤੂੰ ਭਾਰੋ ਸੁਆਮੀ ਮੇਰਾ ਸੰਤਾਂ ਪਰਵਾਸਾ ਤੇਰਾ ਨਾਨਕ ਪ੍ਰਭ ਸਰਣਾਈ ਮੁਖ ਨਿੰਦਕ ਕੈ ਸ਼ਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਸੇ ਕਰਮ ਨਾ ਜਾਣਾ ਸਾਧਨਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੁਰਠ ਮਹੱਲਾ ਪੰਜਵਾ ਹਮਰੀ ਗੰਤ ਨ ਗਣੀਆਂ ਕਾਈ ਆਪਣਾ ਬਿਰਧ ਪਛਾਣ ਹਾਥ ਦੇ ਰਾਖੀ ਕਰ ਆਪਣੇ ਸਦਾ ਸਦਾ ਰੰਗ ਮਾਨ ਹਮਰੀ ਗੰਤ ਨ ਗਣੀਆਂ ਕਾਈ ਆਪਣਾ ਬਿਰਧ ਪਛਾਣ ਹਾਥ ਦੇ ਰਾਖੀ ਕਰ ਆਪਣੇ ਸਦਾ ਸਦਾ ਰੰਗ ਮਾਨ ਸਾਚਾ ਸਾਹਿਬ ਸਦ ਮਿਹਰਵਾਨ ਬੰਦ ਪਾਇਆ ਮੇਰੇ ਸਤਿਗੁਰ ਪੂਰੇ ਹੋਈ ਸਰਬ ਕਲਿਆਣ ਰਹਾਉ ਜੀਉ ਪਾਏ ਪਿੰਡ ਜਨ ਸਾਜਿਆ ਦਿੱਤਾ ਪਹਿਨਣ ਖਾਨ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਜਿਉ ਪਾਏ ਪਿੰਡ ਜਨ ਸਾਜਿਆ ਦਿੱਤਾ ਪਹਿਨਣ ਖਾਨ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਇਸ ਅਸਥਾਨਾਂ ਦੇ ਉੱਤੇ 15 ਤਰੀਕ ਤੋਂ ਅਖੰਡ ਪਾਠ ਆਰੰਭ ਆ। 15 ਤੋਂ 17 ਤੱਕ ਸਕਤਾਰਾਂ ਨੂੰ ਸੰਗਰਾਂਦ ਸੀਗੀ, ਉਸ ਤੋਂ ਬਾਅਦ ਦੇ ਸਕਤਾਰਾਂ ਨੂੰ ਫਿਰ ਦੋ ਅਖੰਡ ਪਾਠ ਰੱਖੇ ਗਏ ਸੇਵਾਦਾਰਾਂ ਵੱਲੋਂ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਜਿੰਨੀਆਂ ਸੰਗਤਾਂ ਸੇਵਾਦਾਰ ਜਿਹੜੇ ਆ ਸਾਡੇ ਸੇਵਾਦਾਰ ਆਪਣੋ ਆਪਣੀ ਸੇਵਾ ਨਿਭਾ ਰਹੇ ਆ ਕਈ ਦਿਨਾਂ ਤੋਂ, ਤੇ 15 ਤਰੀਕ ਤੋਂ ਤਾਂ ਇੱਥੇ ਸੇਵਾ ਆਪਣੋ ਆਪਣੀ ਥਾਂ ਤੇ ਨਿਭਾ ਰਿਹਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਆ ਸਤਿਗੁਰਾਂ ਦਾ ਜਿਹੜੇ ਕਿ ਕਰਵਾ ਰਹੇ ਆ। ਸਤਿਗੁਰ ਤੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਯੁੱਗ ਯੁੱਗ ਵਿੱਚ ਭਗਤ ਸਤਿਗੁਰ ਤੇ ਪਾਤਸ਼ਾਹ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਇਹ ਸੇਵਾ ਕਰਵਾ ਰਹੇ ਆ। ਧੰਨਵਾਦ ਇਸ ਡੇਰੇ ਦੇ ਜਿਹੜੇ
ਭਾਈ ਮਹਿਚੰਦਰ ਜੀ, ਭਾਈ ਕਮਲ ਜੀ, ਭਾਈ ਨਰੇਸ਼ ਜੀ, ਸਾਰਿਆਂ ਦਾ, ਭਾਈ ਕੇ ਪਰਿਵਾਰ ਦਾ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਆਪਾਂ ਸਾਰੇ ਇਸ ਅਸਥਾਨ ਦੇ ਉੱਤੇ ਮਿਲ ਕੇ ਕਈ ਸਾਲਾਂ ਤੋਂ ਆਪਾਂ ਸੇਵਾ ਕਰ ਰਹੇ ਹਾਂ ਤੇ ਸਤਿਗੁਰ ਦੇ ਪਾਤਸ਼ਾਹ ਇਹ ਕਰਵਾ ਲੈਣ। ਸਤਿਗੁਰ ਦੇ ਪਾਤਸ਼ਾਹ ਦੀਆਂ ਖੁਸ਼ੀਆਂ ਆਪਾਂ ਸਾਰਿਆਂ ਨੇ ਬਖਸ਼ਿਸ਼ਾਂ ਕਰਨੀਆਂ। ਸਭ ਤੋਂ ਪਹਿਲਾਂ ਜਿਹਨਾਂ ਨੇ ਸੇਵਾ ਉਦਣ ਉਹਨਾਂ ਨੂੰ ਸੇਵਾ ਮਿਲ ਗਈ ਆ। ਅੱਜ ਦੀ ਜਿਹੜੀ ਸੇਵਾ ਖੰਡ ਪਾਠਾਂ ਦੀ ਆ, ਪੱਟੀ ਸਾਹਿਬ ਜੀ ਉਹਨਾਂ ਨੂੰ ਬੇਨਤੀ ਆ ਕਿ ਪੱਟੀ ਕਿਤੇ ਨਾ ਕਿਤੇ ਇੱਥੇ ਬੈਠੇ ਆ, ਅਮਰਜੀਤ ਪੱਟੀ ਉਹਨਾਂ ਨੂੰ ਬੇਨਤੀ ਆ ਕਿ ਆਣ ਕੇ ਸਰੂਪਾ ਲੈ ਲੈਣ। ਉਸ ਤੋਂ ਬਾਅਦ ਭਜਨ ਸਿੰਘ ਜੀ, ਉਹਨਾਂ ਦੇ ਸਰਬਜੀਤ ਸਿੰਘ ਜੀ, ਉਹਨਾਂ ਦੇ ਸਪੁੱਤਰ ਇੱਥੇ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਆਣ ਕੇ ਉਹ ਅੰਦਰ ਆ ਕੇ ਸਤਿਗੁਰਾਂ ਦੇ ਸਨਮੁੱਖ ਹੋ ਕੇ ਸਰੂਪਾ ਲੈ ਲੈਣ। ਸਤਿਗੁਰਾਂ ਦੀਆਂ ਖੁਸ਼ੀਆਂ ਸਤਿਗੁਰ ਦੇ ਪਾਤਸ਼ਾਹ ਇਸੇ ਤਰ੍ਹਾਂ ਬਖਸ਼ਿਸ਼ ਕਰਨ, ਉਹਨਾਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਇਸੇ ਤਰ੍ਹਾਂ ਬਖਸ਼ਿਸ਼ ਕਰਨ, ਤੇ ਸਤਿਗੁਰ ਦੇ ਪਾਤਸ਼ਾਹ ਇਸੇ ਤਰ੍ਹਾਂ ਖੁਸ਼ੀਆਂ ਹੋਣ। ਸਰੂਪਾ ਉਹਨਾਂ ਨੂੰ ਬਖਸ਼ਿਸ਼ ਹੋਣ ਜਾ ਰਿਹਾ, ਬਾਬਾ ਜੀ ਕਰਵਾ ਰਿਹਾ। ਸਤਿਗੁਰ ਦੇ ਪਾਤਸ਼ਾਹ ਇਸੇ ਤਰ੍ਹਾਂ ਖੁਸ਼ੀਆਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਇਸੇ ਤਰ੍ਹਾਂ ਮਿਲਦੀਆਂ ਰਹਿਣ। ਸਤਿਗੁਰ ਦੇ ਪਾਤਸ਼ਾਹ ਭੱਟੀ ਸਾਹਿਬ ਉਹਨਾਂ ਨੂੰ ਬੇਨਤੀ ਆ ਕਿ ਉਹਨਾਂ ਵੱਲੋਂ ਕੋਈ ਅਜੇ ਸਤਿਗੁਰ ਦੇ ਪਾਤਸ਼ਾਹ ਦੇ ਚਰਨਾਂ ਵਿੱਚ ਨਹੀਂ ਕੋਈ ਪਹੁੰਚ ਸਕਿਆ, ਉਹਨਾਂ ਨੂੰ ਆ ਗਿਆ। ਸਤਿਗੁਰ ਦੇ ਪਾਤਸ਼ਾਹ ਦੀਆਂ ਖੁਸ਼ੀਆਂ ਇਸੇ ਤਰ੍ਹਾਂ ਲੈਣ। ਬੋਲੇ ਸੋਨਿਹਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਜਨ ਸਿੰਘ ਜੀ, ਸਰਬਜੀਤ ਸਿੰਘ ਜੀ, ਉਹਨਾਂ ਦੇ ਸਪੁੱਤਰ ਆ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਇਸੇ ਤਰ੍ਹਾਂ ਹੀ ਸਤਿਗੁਰਾਂ ਇਹ ਬਾਬਾ ਜੀ ਉਹਨਾਂ ਕੋਲੋਂ ਸਰੂਪਾ ਲੈ, ਸਤਿਗੁਰਾਂ ਦੀਆਂ ਖੁਸ਼ੀਆਂ ਇਸੇ ਤਰ੍ਹਾਂ ਹੀ। ਬੋਲੇ ਸੋਨਿਹਾਰ, ਦੋਨਾਂ ਹੀ ਪਰਿਵਾਰਾਂ ਨੂੰ ਇਸੇ ਤਰ੍ਹਾਂ ਸਤਿਗੁਰ ਦੇ ਪਾਤਸ਼ਾਹ ਇਸੇ ਤਰ੍ਹਾਂ ਬਖਸ਼ਿਆ ਹੋਣ। ਸਤਿਗੁਰ ਦੇ ਪਾਤਸ਼ਾਹ ਆਪਾਂ ਸਾਰੀਆਂ ਸੰਗਤਾਂ ਅੱਜ ਭਲੀ ਭਾਂਤ ਜਾਣਦੇ ਹਾਂ ਕਿ ਸਤਿਗੁਰ ਦੇ ਪਾਤਸ਼ਾਹ ਦੀ 15 ਤਰੀਕ ਤੋਂ ਇਸ ਸਥਾਨ ਦੇ ਉੱਤੇ ਸਤਿਗੁਰ ਦੇ ਪਾਤਸ਼ਾਹ ਦੀਆਂ ਸੇਵਾ ਵੱਖ ਵੱਖ ਤਰ੍ਹਾਂ ਦੀਆਂ ਸੇਵਾ ਚੱਲ ਰਹੀਆਂ, ਤੇ ਅੱਜ ਆਪਾਂ ਸਮਾਪਤੀ ਦੇ ਟਾਈਮ ਜਾ ਰਹੇ ਹਾਂ, ਖੇਡਾਂ ਵੀ ਹੋ ਰਹੀਆਂ ਆ। ਸਤਿਗੁਰ ਦੇ ਪਾਤਸ਼ਾਹ ਨੇ ਅੱਜ ਸਤਿਗੁਰਾਂ ਦੇ ਮਹਾਨ ਕਿਰਪਾ ਕੀਤੀ ਆ, ਭੋਗ ਪਾਇਆ। ਭੋਗ ਪੈਣ ਤੋਂ ਬਾਅਦ ਇਹ ਹੁਣ ਕੀਰਤਨ ਇੱਥੇ ਆਰੰਭ ਹੋਣਾ ਆ, ਤੇ ਕੀਰਤਨ ਦੀ ਜਿਹੜੀ ਸ਼ਕਤੀ ਦੀ ਸੇਵਾ ਸੰਭਾਲਣੀ ਆ, ਉਹ ਸਾਡੇ ਕੋਲ ਗਿਆਨੀ ਜੀ ਬੈਠੇ ਆ, ਇਹਨਾਂ ਨੇ ਸੇਵਾ ਕਰਨੀ ਆ। ਇਹਨਾਂ ਨੂੰ ਬੇਨਤੀ ਆ ਕਿ ਹੁਣ ਆਪਣੀ ਸ਼ਕਤੀ ਦੀ ਜਿਹੜੀ ਸੇਵਾ ਆ ਉਹ ਆਪਣੀ ਨਿਭਾਉਣ, ਸਤਿਗੁਰਾਂ ਦੀਆਂ ਖੁਸ਼ੀਆਂ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ, ਉਪਰੰਤ ਦੀਵਾਨ ਦੀ ਸਮਾਪਤੀ ਹੈ, ਦੀਵਾਨ ਦੀ ਆਰੰਭਤਾ ਹੋਣ ਲੱਗੀ ਹੈ। ਹੁਣ ਸਭ ਤੋਂ ਪਹਿਲਾਂ ਬੇਨਤੀ ਹੈ, ਭਾਈ ਰਵਿੰਦਰ ਸਿੰਘ ਜੀ 15 ਮਿੰਟ ਵਾਸਤੇ ਹਾਜ਼ਰੀ ਲਵਾਉਣਗੇ, ਸੋ ਬੇਨਤੀ ਹੈ ਸਾਰੇ ਹੀ ਸਤਿਕਾਰਯੋਗ ਜਥਿਆਂ ਨੂੰ ਕਿ ਮਹਾਂਪੁਰਸ਼ਾਂ ਵੱਲੋਂ ਸਮਾਂ ਅਨਾਊਂਸ ਕੀਤਾ ਗਿਆ ਹੈ ਅਤੇ ਜਿੰਨਾ ਵੀ ਸਮਾਂ ਮਿਲਦਾ ਹੈ ਉਸ ਸਮੇਂ ਦੇ ਵਿੱਚ ਰਹਿ ਕੇ ਹੀ ਸਮਾਪਤੀ ਕਰਨੀ ਹੈ। ਹੁਣ ਸਭ ਤੋਂ ਪਹਿਲਾਂ ਭਾਈ ਰਵਿੰਦਰ ਸਿੰਘ ਜੀ ਕੀਰਤਨ ਦੀ ਹਾਜ਼ਰੀ ਲਗਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਬਹੁਤ ਫੇਰ ਪਏ ਕਿਰਪਾ ਕੋ, ਬਹੁਤ ਫੇਰ ਪਏ ਕਿਰਪਾ ਕੋ, ਅਬ ਕਿਛ ਕਿਰਪਾ ਕੀ, ਹੋ ਦਿਆਲ ਦਰਸ਼ਨ ਦੇ ਆਪਣਾ ਐਸੀ ਬਖਸ਼ ਕਰੀ ਜੈ।
ਸਾਚੀ ਪ੍ਰੀ ਹਮ ਤੁਮ ਸੇ ਜੋ ਜਾਂ ਤੁਮ ਤੀਰਥ
ਤੁਮ ਸਿਓ ਸਾਚੀ ਪ੍ਰੀਤ ਹਮ ਤੁਮ ਸਿਓ जह जह जाऊं कहां तेरी सेवा तुम सो ठाकुर और ना देवा तुम सो ठाकुर और ना देवा साची पी हम तुम स्नेहो जो साची प्रीत हम तुम स्नेहो जो भगत है गावे रब दास भगत है गावे रब दास साची प्रीत हम तुमसे तो साची प्रीत तुम से हो जो अवर संग तो तुम से हो जो अवर संग तो साची पीत हम तुम से हो जो हम तुम से हो जो हम तुम से हो जो साची प्री तुम से हो जोरी हम तुम से हो जो री हम तुम से हो जो हम तुम से हम तुम से हो जो हम तुम से जो ਗੁਰੂ ਪਿਆਰੀ ਸਤਸੰਗ ਜੀ ਬਾਣੀ ਸਰਵਣ ਕੀਤੀ ਹੈ ਸਾਚੀ ਪ੍ਰੀਤ ਹਮ ਤੁਮ ਸਿਓ ਜੋੜੀ ਪਿਆਰੀ ਸਤਸੰਗ ਜੀ ਸਾਡਾ ਇੱਥੇ ਆਉਣ ਦਾ ਜਿਹੜਾ ਮੇਨ ਮਕਸਦ ਤਾਂ ਹੀ ਪੂਰਾ ਹੋ ਸਕਦਾ ਹੈ ਜੇ ਅਸੀਂ ਆਪਣਾ ਹਿਰਦਾ ਪਵਿੱਤਰ ਕਰਕੇ ਸੱਚਾ ਕਰਕੇ ਸੁੱਚਾ ਕਰਕੇ ਉਸ ਮਾਲਕ ਦੇ ਚਰਨਾਂ ਦੇ ਵਿੱਚ ਅਰਪਣ ਕਰੀਏ ਇੱਥੇ ਆਏ ਹਾਂ ਕੁਝ ਲੈ ਕੇ ਜਾਈਏ ਔਰ ਆਓ ਬੜੇ ਪ੍ਰੇਮ ਸਤਿਕਾਰ ਸਹਿਤ ਬਾਣੀ ਸਰਵਣ ਕਰਦੇ ਹਾਂ ਕਿਤ ਵਿਧ ਮਿਲੈ ਮੇਰਾ ਪ੍ਰੀਤਮ ਪਿਆਰਾ ਔਰ ਸਤਿਗੁਰੂ ਜੀ ਸ਼ਬਦ ਦੇ ਵਿੱਚ ਸਮਝਾਉਣਾ ਕਰਦੇ ਆ ਕਿ ਕਿਸ ਪ੍ਰਕਾਰ ਅਸੀਂ ਉਸ ਮਾਲਕ ਦੀ ਪ੍ਰਾਪਤੀ ਕਰ ਸਕਦੇ ਹਾਂ
ਕਿਤ ਬਿਦ ਮਿਲੈ ਮੇਰਾ ਪ੍ਰੀਤਮ ਪਿਆਰਾ ਕਿਤ ਬਿਦ ਮਿਲੈ ਮੇਰਾ ਪ੍ਰੀਤਮ ਪਿਆਰਾ ਮੇਰਾ ਪ੍ਰੀਤਮ ਪਿਆਰਾ ਕਿਤ ਬਿਦ ਮਿਲੈ ਮੇਰਾ ਪ੍ਰੀਤਮ ਪਿਆਰਾ ਮੇਰਾ ਪ੍ਰੀਤਮ ਹਾਂ ਖਿਲਕ ਕਰੀ ਨਮਸਕਾਰ ਮੇਰਾ ਗੁਰਪੂਰਾ ਕਿਉਂ ਮਿਲੇ ਹਾਂ ਖਿਲਕ ਕਰੀ ਨਮਸਕਾਰ ਮੇਰਾ ਗੁਰਪੂਰਾ ਕਿਉਂ ਮਿਲੇ ਕਿਉਂ ਮਿਲੇ ਕਿਤ ਬਿਦ ਮਿਲੇ ਮੇਰਾ ਪ੍ਰੀਤਮ ਪਿਆਰਾ ਮੇਰਾ ਪ੍ਰੀਤਮ ਪਿਆਰਾ ਕਿਤ ਬਿਦ ਮਿਲੈ ਮੇਰਾ ਪ੍ਰੀਤਮ ਪਿਆਰਾ ਮੇਰਾ ਪ੍ਰੀਤਮ ਮੇਰਾ ਗੁਰਪੂਰਾ
क्यों मिले क्यों मिले कित बित मिले मेरा प्रीत कित बित मिले मेरा प्रीत तिस सतगुर मिलिए तिस सतगुर मिलिए तोटा मूल नाया वही हर लाभ नित दृढ़ी हर लाभ नित दृढ़ी जिस कर दे विकास है पाओ तू जाना ही जिस कर दे विकास है पाओ तू जाना ही नानक तिस गुर मिल हर गुण गावाही हाँ किन करी नमस्कार मेरा गुरु पूरा क्यों मिले हाँ किन करी नमस्कार मेरा गुरु पूरा क्यों मिले कित बित मिले मेरा प्रीत कित बित मिले मेरा प्रीत हाँ करी नमस्कार मेरा गुरु पूरा क्यों मेरा गुरु पूरा क्यों मिले क्यों मिले कित बित मिले मेरा प्रीतम प्यारा मेरा प्रीतम प्यारा कित बित मिले प्रीतम प्यारा मेरा प्रीतम प्यारा मेरा प्रीतम प्यारा ਸਤਸੰਗ ਜੀ ਦਸਾਂ ਨੂੰ ਜਿੰਨਾ ਸਮਾਂ ਬਖਸ਼ਿਸ਼ ਹੋਇਆ ਸੀ ਸਮਾਂ ਸਮਾਪਤ ਹੈ।
ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਗਲਤੀਆਂ ਦੀ ਮਾਫ਼ੀ। ਔਰ ਆਓ ਬੜੇ ਪ੍ਰੇਮ ਸਤਿਕਾਰ ਸਹਿਤ ਸੈਕਟਰੀ ਸਾਹਿਬ ਪਾਸੋਂ ਅਗਲਾ ਪ੍ਰੋਗਰਾਮ ਸਰਵਣ ਕਰੋ ਜੀ। ਬੋਲੇ ਸੋ ਨਿਹਾਲ ਸਾਧ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਖਾਸ ਤੌਰ 'ਤੇ ਧੰਨਵਾਦ ਮਰੋਕ ਸਾਊਂਡ ਸਰਵਿਸ, ਸਾਡੇ ਰੋਸ਼ਨ ਭਾਅ ਜੀ ਜੋ ਬਹੁਤ ਵਧੀਆ ਓਪਰੇਟਰ ਹਨ, ਜਿਨ੍ਹਾਂ ਦੇ ਸਦਕਾ ਹੀ ਇਹ ਸਾਡੀਆਂ ਛੋਟੀਆਂ ਛੋਟੀਆਂ ਆਵਾਜ਼ਾਂ ਤੁਹਾਡੇ ਤੱਕ ਪਹੁੰਚ ਰਹੀਆਂ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਰਵਿੰਦਰ ਸਿੰਘ ਜੀ। ਸੋ ਹੁਣ ਬੇਨਤੀ ਹੈ ਭਾਈ ਲਖਵੀਰ ਸਿੰਘ ਲੱਖਾ ਕੀਰਤਨੀ ਜਥਾ 10 ਮਿੰਟ ਵਾਸਤੇ ਹਾਜ਼ਰੀ ਲਗਵਾਉਣਗੇ। ਸੋ ਉਸ ਤੋਂ ਬਾਅਦ ਬੇਨਤੀ ਹੈ ਭਾਈ ਸੰਦੀਪ ਸਿੰਘ ਜੀ ਕੀਰਤਨੀ ਜਥਾ, ਉਹ ਵੀ ਤਿਆਰ ਰਹਿਣ। ਹੁਣ ਭਾਈ ਲਖਵੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਮਹਾਂਪੁਰਸ਼ਾਂ ਦੇ ਪਾਵਨ ਸਥਾਨ ਤੇ ਆਸਾ ਮੁਰਾਦਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਗੁਰਬਾਣੀ ਦਾ ਫਰਮਾਨ ਹੈ, ਜੋ ਮੰਗੇ ਠਾਕਰੇ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਆਓ ਗੁਰਬਾਣੀ ਦੇ ਨਾਲ ਮਨ ਧਨ ਜੋੜਨਾ ਹੈ, ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰਨੀ ਹੈ। ਕਬੀਰ ਸੇਵਾ ਕੋ ਦੋਏ ਪਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸੰਤ ਸਰਨ ਜੋ ਜਨ ਪਰ, ਸੋ ਜਨ ਉਦਰ ਨਹਾਰ। ਸੰਤ ਕੀ ਨਿੰਦਾ ਨਾਨਕਾ ਬੋਹਰ ਬੋਹਰ ਅਵਤਾਰ। ਸੁਣ ਕੀਰਤਨ ਸਾਧ ਪੈ ਜਾਏ, ਜਨਮ ਮਰਨ ਕੀ ਤ੍ਰਾਸ ਮਟਾਏ। ਆਨੰਦ ਗੁਣੀ ਨਦਾਨ ਗੁਰੂ ਗਰੀਬ ਨਵਾਜ, ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਆਓ ਸਕੱਤਰ ਸਾਹਿਬ ਤੇ ਬੜੀ ਕਿਰਪਾ, ਬਹੁਤ ਉੱਚ ਕੋਟੀ ਦਾ ਜਥਾ ਹੈ, ਇੱਥੋਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਪਰਿਵਾਰਾਂ ਦੀਆਂ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਕੁਮਾਰੇ, ਨਾਨਕ ਕੀ ਅਰਦਾਸ ਸੁਣੀ ਜੈ, ਕੇਵਲ ਨਾਮ ਹਿਰਦੇ ਮੈਂ ਦੀਜੈ। ਬਹੁਤ ਕਿਰਪਾ ਹੈ ਮਹਾਂਪੁਰਸ਼ਾਂ ਦੀ, ਸੰਤ ਸਧਾਰਨ ਜੀ ਮਹਾਂਪੁਰਸ਼ ਹੋਏ ਨੇ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਔਰ ਸਤਾਣੀ, ਸੰਤ ਹਮਾਰਾ ਗਹਿਣਾ। ਆਓ ਮਹਾਂਪੁਰਸ਼ਾਂ ਦੀ ਗੱਲ ਕਰਨ ਲੱਗੇ ਹਾਂ।
नजर संता दी तार दी डुबियानू बदल दिंदिया जीवन महानियानू एता तखत बठा दवे कंगले नू दर दर पीख मगा दवे राणियानू बदल दिंदी तकदीर दे हरफ पुठे मान बख्श दी मान न मानियानू पारस साधु ते रब विच भेत कोई ना दुनिया एवें नी पूजदी बाणियानू पारस साधु ते रब विच भेत कोई ना ते दुनिया एवें आओ क्योंकि महापुरुषां दा दरबार है गुरपुरे कृपा धारी प्रभ पूरी लोच हमारी आओ गुरबाणी दे नाल मन तां जोड़ना है गुरपुरे कृपा धारी गुरपुरे कृपा धारी प्रभ पूरी लोच हमारी गुरपुरे कृपा धारी प्रभ पूरी लोच हमारी करिष्णा अनुग्रह आए करिष्णा अनुग्रह आए आनंद मंगल सुख पाए करिष्णा अनुग्रह आए आनंद मंगल सुख पाए गुरपुरे कृपा धारी प्रभ पूरी लोच हमारी गुरपुरे कृपा धारी प्रभ पूरी लोच हमारी हम संतन की रेन प्यारे हम संतन की सरना संत हमारी ओट सतानी संत हमारा कहना संत का मार्ग धर्म की पौड़ी ओवड़ पागी पाए ओवड़ पागी पाए जंत माया अरदास महापुरुषा के नाम तो परिवार लवा रही है बाबा जी संतो राम नाम निस्तरिए उठत बैठत हर हर त्याये अन दिन सो किरत करिए संत का मार्ग धर्म की पौड़ी ओवड़ पाटी पाए ओवड़ पाटी पाए ओट जन्म के किल वेखना से ओट जन्म के किल वेखना से हर चरणी चित लाए हर चरणी चित लाए ओट जन्म के किल वेखना से ओट जन्म के किल वेखना से हर चरणी चित लाए गुरपुरे कृपा धारी प्रभ पूरी लोच हमारी गुरपुरे कृपा धारी प्रभ पूरी लोच हमारी उस्तत करो सदा प्रभ अपने जिन पूरी कल राखी जिन पूरी कल राखी जी जंत सब पवित्रा
ਸਤਿਗੁਰ ਕੀ ਸੱਚ ਸਾਖੀ ਸਤਿਗੁਰ ਕੀ ਸੱਚ ਸਾਖੀ ਵਿਘਨ ਬਨਾਸਨ ਸਭ ਦੁੱਖ ਨਾਸਨ ਵਿਘਨ ਬਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ ਖੋਇ ਪਾਪ ਪਹੇ ਸਭ ਪਾਵਨ ਜਨ ਨਾਨਕ ਸੁਖ ਕਰ ਆਇਆ ਵਾਹਿਗੁਰੂ ਨਾਨਕ ਸੁਖ ਕਰ ਆਇਆ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚਿੰਦਿਆ ਫਲ ਪਾਵੜਾ ਹਉਮੈ ਵਿੱਚੋਂ ਜਾਏ ਮੁਕਤ ਭੁਗਤ ਜੁਗਤ ਤੇਰੀ ਸੇਵਾ ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਵਿਕੁੰਠ ਜੈ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਏ ਲਾਸ਼ ਪੰਕਤੀਆਂ ਕਹਿ ਕੇ ਸਮਾਪਤੀ ਹੈ ਵਿਘਨ ਬਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ ਸਤਿਗੁਰ ਨਾਮ ਦ੍ਰਿੜਾਇਆ ਖੋਏ ਪਾਪ ਪਹੇ ਸਭ ਪਾਵਨ ਜਨ ਨਾਨਕ ਸੁਖ ਕਰ ਆਇਆ ਵਾਹਿਗੁਰੂ ਨਾਨਕ ਸੁਖ ਕਰ ਆਇਆ ਖੋਏ ਪਾਪ ਪਹੇ ਸਭ ਪਾਵਨ ਖੋਏ ਪਾਪ ਪਹੇ ਸਭ ਪਾਵਨ ਜਨ ਨਾਨਕ ਸੁਖ ਕਰ ਆਇਆ ਗੁਰਪੂਰੇ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ ਗੁਰਪੂਰੇ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ ਕ੍ਰਿਸ਼ਨ ਗ੍ਰਹਿ ਆਏ ਕ੍ਰਿਸ਼ਨ ਗ੍ਰਹਿ ਆਏ ਆਨੰਦ ਮੰਗਲ ਸੁਖ ਪਾਏ ਕ੍ਰਿਸ਼ਨ ਗ੍ਰਹਿ ਆਏ ਆਨੰਦ ਮੰਗਲ ਸੁਖ ਪਾਏ ਗੁਰਪੂਰੇ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ ਪ੍ਰਭ ਪੂਰੀ ਲੋਚ ਹਮਾਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸ ਨੇ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜਿਹਨਾਂ ਨੇ ਕੀਰਤਨ ਕਰਨਾ ਹੈ ਕੀਰਤਨੀ ਜਥੇ ਪਹਿਲਾਂ ਆ ਕੇ ਆਪਣੀ ਹਾਜ਼ਰੀ ਲਗਵਾ ਲੈਣ ਉਸ ਤੋਂ ਬਾਅਦ ਰਾਗੀ ਢਾਡੀ ਜਥੇ ਜਿਹੜੇ ਹੈ ਉਹ ਹਰ ਜਸ ਗਾ ਕੇ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ ਜਿਹਨਾਂ ਨੇ ਕੀਰਤਨ ਕਰਨਾ ਹੈ ਤਬਲੇ ਦੇ ਨਾਲ ਉਹੀ ਸਭ ਤੋਂ ਪਹਿਲਾਂ ਕੀਰਤਨੀ ਜਥੇ ਆ ਕੇ ਆਪਣੀ ਹਾਜ਼ਰੀ ਲਗਵਾਉਣ ਔਰ ਨਿਰੋਲ ਸ਼ਬਦ ਦਾ ਕੀਰਤਨ ਹੋਣਾ ਚਾਹੀਦਾ ਹੈ ਕੋਈ ਵਿਆਖਿਆ ਨਹੀਂ ਕੋਈ ਆਸੋ ਪਾਸੋ ਪੰਕਤੀ ਨਹੀਂ ਬੋਲਣੀ ਸੋ ਹੁਣ ਮੈਂ ਬੇਨਤੀ ਕਰਾਂ ਭਾਈ ਸੰਦੀਪ ਸਿੰਘ ਸੱਤ ਮਿੰਟ ਵਾਸਤੇ ਹਾਜ਼ਰੀ ਲਗਾਉਣਗੇ ਟਾਈਮ ਦੇ ਵਿੱਚ ਰਹਿ ਕੇ ਹੀ ਸਮਾਪਤੀ ਕਰਨੀ ਹੈ ਨਿਰੋਲ ਸ਼ਬਦ ਦਾ ਕੀਰਤਨ ਕਰਨਾ ਹੈ ਇਹ ਬੇਨਤੀ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਵਾਹਿਗੁਰੂ ਪਰਮ ਸਤਿਕਾਰਯੋਗ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਆਪ ਸਭ ਬਹੁਤ ਵਡਭਾਗੀ ਤੇ ਭਾਗਾ ਵਾਲੇ ਹੋ ਜੋ ਮਹਾਰਾਜ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੇ ਹੋ ਆਓ ਜਿੰਨਾ ਵੀ ਸਮਾਂ ਮਿਲਿਆ ਉਨੇ ਸਮੇਂ ਵਿੱਚ ਰਹਿ ਕੇ ਸਤਿਗੁਰ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰੀ ਭਰੀਏ ਆਓ ਰਸਨਾ ਪਵਿੱਤਰ ਕਰੀਏ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਨਾਲ ਨਰਾਇਣ ਮੇਰੇ ਜਮਦੂਤ ਨਾਵੇਂ ਜਮਦੂਤ ਨਾਵੇਂ ਨਾਲ ਨਰਾਇਣ ਮੇਰੇ ਜਮਦੂਤ ਨਾਵੇਂ ਜਮਦੂਤ
कंठ नाए प्रभ राखे सतगुर की सच सखे कंठ नाए प्रभ राखे सतगुर की सच सखे नाल नारायण मेरे जमदूत नावे मेरे जमदूत नावे मेरे नाल नारायण मेरे जमदूत पूरे पूरी की दुश्मन मार डारे दुश्मन मार बेडारे सगले दास को सुमत दीती नाल नारायण मेरे जमदूत नावे मेरे जमदूत नावे मेरे पूरे पूरी की दुश्मन मार डारे दुश्मन मार विडारे सगले दास को सुमत दीती नाल नारायण मेरे जमदूत नावे मेरे जमदूत नावे मेरे प्रभ सगले थान बसाए सुख सांद फेरे आए प्रभ सगले थान बसाए सुख सांद फेरे आए नाल नारायण मेरे जमदूत नावे मेरे जमदूत नावे मेरे
नानक प्रभ शरणाए जिन सगले रोग मिटाए नानक प्रभ शरणाए जिन सगले रोग मिटाए नाल नारायण मेरे जमदूत नाम है तेरे जमदूत नाम है तेरे जमदूत नाम है तेरे वाहिगुरु जिन्नी भी सारी सात संगत वालों कीर्तन दे सत्कार विच माया भेट आई सो सतगुरु पातशाह जी को लिख जाने बख्शन और रसना पवित्र करी आखो जी वाहेगुरु जी का खालसा वाहेगुरु जी की फतेह वाहेगुरु जी का खालसा। एक शब्द गायन करनगे सो उस तो बाद बेनती है कि ढाडी जथे कविशर जथे तैयार रहन। हुण बेनती है भाई चरणप्रीत सिंह पांच मिनट की हाजरी लगवाणगे जी। वाहिगुरु जी का खालसा वाहिगुरु जी की फतेह। वाहिगुरु वाहिगुरु जग मगनो रे है जग मगनो रे है जग मगनो साध संगते अस्थान
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਚਰਨਪ੍ਰੀਤ ਸਿੰਘ ਜੀ ਸੋਹਣ ਰਾਗੀ ਢਾਡੀ ਜਥਿਆਂ ਨੂੰ ਬੇਨਤੀ ਹੈ, ਕਵੀਸ਼ਰ ਜਥਿਆਂ ਨੂੰ ਬੇਨਤੀ ਹੈ ਕਿ ਉਹ ਤਿਆਰ ਹੋ ਜਾਣ। ਸਭ ਤੋਂ ਪਹਿਲਾਂ ਕਵੀ ਭਾਈ ਸੁੱਚਾ ਸਿੰਘ ਜੀ 5 ਮਿੰਟ ਦੀ ਹਾਜ਼ਰੀ ਲਗਵਾਉਣਗੇ। ਉਸ ਤੋਂ ਬਾਅਦ ਮੈਂ ਬੇਨਤੀ ਕਰਾਂ ਭਾਈ ਲਖਵਿੰਦਰ ਸਿੰਘ ਗੋਇੰਦਵਾਲ ਕਵੀਸ਼ਰੀ ਜਥਾ ਉਹ ਬਿਲਕੁਲ ਤਿਆਰ ਰਹਿਣ। ਹੁਣ ਸਭ ਤੋਂ ਪਹਿਲਾਂ ਕਵੀ ਸੁੱਚਾ ਸਿੰਘ ਜੀ 5 ਮਿੰਟ ਦੀ ਹਾਜ਼ਰੀ ਲਗਵਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੋ ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਸਭ ਤੋਂ ਪਹਿਲੇ ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੋ ਤੇ ਇੱਕ ਵਾਰੀ ਫਤਿਹ ਬੁਲਾਉਣ ਦੇ ਨਾਲ ਦੋ ਵਾਰੀ ਵਾਹਿਗੁਰੂ ਜੀ ਦਾ ਸਿਮਰਨ ਹੋ ਜਾਂਦਾ ਹਨ। ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰੀਆਂ ਭੈਣਾਂ ਬੈਠੀਆਂ ਤੇ ਸੰਗਤਾਂ ਹੋਰ ਵੀ ਬਹੁਤ ਬੈਠੀਆਂ ਤੇ ਗੁਰੂ ਮਹਾਰਾਜ ਨੇ ਜਿਹੜੀ ਫਤਿਹ ਆ ਉਹ ਕਿਸੇ ਨੇ ਬੁਲਾਈ ਨਹੀਂ ਚੱਜ ਨਾ ਇੱਕ ਵਾਰੀ ਭਰਾ ਮੈਂ ਹੋਰ ਬਣਾਉਣੀ ਦੇਖੀਏ ਕਿੰਨਾ ਕੁ ਪਿਆਰ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਤ ਮਹਾਂਪੁਰਖ ਸੰਤ ਸੰਦਾਰ ਜੀ ਦੇ ਹਾਜ਼ਰੀ ਲਗਵਾਉਣ ਦਾ ਸਮਾਂ ਨਸੀਬ ਹੋਇਆ ਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਕਵਿਤਾ ਸਰਵਣ ਕਰੋ। ਸੁਣੋ ਜਰਾ ਪਿਆਰ ਨਾਲ, ਕਵਿਤਾ ਦੇ ਬੋਲ ਦੱਸਦੇ ਨੇ ਤੁਹਾਡੀ ਸ਼ਰਧਾ ਕਿੰਨੀ, ਕਿਹਾ ਤੁਹਾਡਾ ਗੁਰੂ ਦਿਆਂ ਚਰਨਾਂ ਦੇ ਨਾਲ ਪਿਆਰ ਕਿੰਨਾ ਕਾ, ਤੇ ਪਿਆਰ ਤੋਂ ਬਿਨਾਂ ਸਤਿਗੁਰ ਦੇ ਦਰਸ਼ਨ ਦਾਰੇ ਨਹੀਂ ਹੁੰਦੇ। ਤੇ ਸੁਣੋ ਜਰਾ, ਜਿਨ੍ਹਾਂ ਦੇ ਦਿਲ ਵਿੱਚ ਸਤਿਗੁਰਾਂ ਦੇ ਮਿਲਣ ਦੀ ਤਾਂਗ ਹੁੰਦੀ ਤੇ ਉਹਨਾਂ ਦਾ ਗੁਰਾਂ ਦੇ ਚਰਨਾਂ ਵਾਲੀ ਖਿਆਲ ਹੁੰਦਾ, ਸਤਿਗੁਰ ਉਹਨਾਂ ਨੂੰ ਮਿਲਦਾ ਬੰਦਿਆਂ ਵੇ ਤੇ ਜਿਨ੍ਹਾਂ ਦਾ ਗੁਰਾਂ ਦੇ ਨਾਲ ਪਿਆਰ ਹੁੰਦਾ। ਟੰਡੂ ਵਾਲੀਆ ਗੁਰਾਂ ਦੇ ਲੱਗ ਚਰਨੀ ਤੇ ਰਾਖਾ ਸਭ ਦਾ ਸਤ ਕਰਤਾਰ ਹੁੰਦਾ, ਟੰਡੂ ਵਾਲੀਆ ਗੁਰਾਂ ਦੇ ਲੱਗ ਚਰਨੀ ਤੇ ਰਾਖਾ ਸਭ ਦਾ ਸਤ ਕਰਤਾਰ ਹੁੰਦਾ। ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ, ਗੁਰਚਰਨਾਂ ਦੇ ਪਿਆਰ ਬਿਨਾ ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ, ਗੁਰਚਰਨਾਂ ਦੇ ਪਿਆਰ ਬਿਨਾ ਦੇ ਸਤਿਗੁਰ ਸਾਨੂੰ ਮਿਲ ਜਾਵੇ ਰਜ ਰਜ ਦਰਸ਼ਨ ਪਾਵਾਂ, ਦੀ ਸਤਿਗੁਰ ਸਾਨੂੰ ਮਿਲ ਜਾਵੇ ਰਜ ਰਜ ਦਰਸ਼ਨ ਪਾਵਾਂ, ਚਰਨੀ ਗੁਰਾਂ ਦੀ ਲੱਗ ਕੇ ਬੰਦਿਆ ਮੈਂ ਪਾਪੀ ਤਰ ਜਾਵਾਂ, ਇੱਥੇ ਕਿਸੇ ਨੂੰ ਕੋਈ ਨਾ ਤਾਰੇ, ਇੱਥੇ ਕਿਸੇ ਨੂੰ ਕੋਈ ਨਾ ਤਾਰੇ, ਇਹ ਇੱਕ ਨਿਰੰਕਾਰ ਬਿਨਾ ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ, ਗੁਰਚਰਨਾਂ ਦੇ ਪਿਆਰ ਬਿਨਾ ਜੀ, ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ, ਗੁਰਚਰਨਾਂ ਦੇ ਪਿਆਰ ਬਿਨਾ ਦਰਸ਼ਨ ਦੇ ਜਾ ਸਾਨੂੰ ਦਾਤਾ, ਦਰਸ਼ਨ ਦੇ ਜਾ, ਦਰਸ਼ਨ ਦੇ ਜਾ ਸਾਨੂੰ ਦਾਤਾ, ਤੂੰ ਵਾਲੀ ਏ ਜਗ ਦਾ, ਅੱਜ ਉਲਾਹੀ ਸੂਰਜ ਚੜਿਆ ਚਾਨਣ ਚਾਨਣ ਲੱਗਦਾ, ਅੱਜ ਉਲਾਹੀ ਸੂਰਜ ਚੜਿਆ ਚਾਨਣ ਚਾਨਣ ਲੱਗਦਾ, ਕੋਈ ਹੁੰਦੇਰਾ ਦੂਰ ਨਹੀਂ ਕਰਦਾ, ਕੋਈ ਹੁਣ ਤੇਰਾ ਦੂਰ ਨਹੀਂ ਕਰਦਾ, ਇਸ ਰੱਬੀ ਅਵਤਾਰ ਬਿਨਾ ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ, ਗੁਰਚਰਨਾਂ ਦੇ ਪਿਆਰ ਬਿਨਾ ਜੀ, ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ, ਗੁਰਚਰਨਾਂ ਦੇ ਪਿਆਰ ਬਿਨਾ ਨੂਰੀ ਮੁਖ ਵਿਖਾ ਜਾ ਸਾਨੂੰ ਇੱਕ ਵਾਰੀ ਤੂੰ ਦਾਤਾ, ਨੂਰੀ ਮੁਖ ਵਿਖਾ ਜਾ ਸਾਨੂੰ, ਨੂਰੀ ਮੁਖ ਵਿਖਾ ਜਾ ਸਾਨੂੰ ਇੱਕ ਵਾਰੀ ਤੂੰ ਦਾਤਾ, ਦਰ ਤੇਰੇ ਤੇ ਆਏ ਸਵਾਲੀ ਹੱਥ ਵਿੱਚ ਫੜ ਕੇ ਕਾਸਾ, ਕੌਣ ਕਿਸੇ ਨੂੰ ਖੈਰੀ ਪਾਉਂਦਾ, ਕੌਣ ਕਿਸੇ ਨੂੰ ਚਰਨੀ ਲਾਉਂਦਾ, ਇਹ ਸੱਚੀ ਸਰਕਾਰ ਬਿਨਾ ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ, ਗੁਰਚਰਨਾਂ ਦੇ ਪਿਆਰ ਬਿਨਾ, ਚਰਨੀ ਗੁਰਾਂ ਦੀ ਲੱਗ ਕੇ ਬੰਦਿਆ ਵਾਹਿਗੁਰੂ ਨਾਮ ਤੇ ਆ ਲੈ, ਤੂੰ ਚਰਨੀ ਗੁਰਾਂ ਦੀ ਲੱਗ ਕੇ ਸੰਗਤੇ ਵਾਹਿਗੁਰੂ ਨਾਮ ਤੇ ਆ ਲੈ, ਚਰਨੀ ਗੁਰਾਂ ਦੀ ਲੱਗ ਕੇ ਬੰਦਿਆ ਵਾਹਿਗੁਰੂ ਨਾਮ ਤੇ ਆ ਲੈ,
ਟੰਡੂ ਵਾਲੀ ਆ ਕਿਤੇ ਭੁੱਲ ਨਾ ਜਾਵੇ ਸ਼ਬਦ ਗਾਉਣ ਦੀ ਸੋਚੀ ਪਾ ਲੈ ਕੋਈ ਨਾ ਸੱਚਾ ਰਸਤਾ ਦਿਸਦਾ ਗੁਰੂ ਨਾਨਕ ਦੇ ਦਰਬਾਰ ਬਿਨਾ ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ ਗੁਰਚਰਨਾਂ ਦੇ ਪਿਆਰ ਬਿਨਾ ਜੀ ਸਤਿਗੁਰ ਵੀ ਬੰਦਿਆਂ ਨਹੀਂ ਮਿਲਦਾ ਗੁਰਚਰਨਾਂ ਦੇ ਪਿਆਰ ਬਿਨਾ ਲੋ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਇੱਥੇ ਸਮਾਪਤੀ ਹੈ ਸੰਗਤਾਂ ਵੱਲੋਂ ਭੈਣਾਂ ਵੱਲੋਂ ਵੀਰਾਂ ਵੱਲੋਂ ਬੇਅੰਤ ਬੇਅੰਤ ਮਾਇਆ ਆਸ਼ੀਰਵਾਦ ਆਈ ਜਿਸ ਖਜ਼ਾਨਿਆਂ ਚੋਂ ਮਾਇਆ ਆਈ ਸੋ ਖਜ਼ਾਨੇ ਭਰਪੂਰ ਸਤਿਗੁਰ ਚੜ੍ਹਦੀ ਕਲਾ ਬਖਸ਼ੇ ਸੰਗਤਾਂ ਦਾ ਪ੍ਰਬੰਧਕਾਂ ਦਾ ਗੁਰੂ ਮਹਾਰਾਜ ਜੀ ਦਾ ਸੰਤ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਕਵੀ ਸੁੱਚਾ ਸਿੰਘ ਜੀ ਹੁਣ ਬੇਨਤੀ ਕਰਾਂ ਭਾਈ ਲਖਵਿੰਦਰ ਸਿੰਘ ਗੋਇੰਦਵਾਲ ਕਵਿਸ਼ਰੀ ਜਥਾ 10 ਮਿੰਟ ਦੀ ਹਾਜ਼ਰੀ ਲਗਵਾਉਣਗੇ ਸੋ ਇੱਕ ਮਹਾਂਪੁਰਸ਼ਾਂ ਵੱਲੋਂ ਜ਼ਰੂਰੀ ਬੇਨਤੀ ਹੈ ਸਾਰੇ ਜਥਿਆਂ ਦੇ ਧਿਆਨ ਹਿੱਤ ਕਿ ਸਾਰੇ ਹੀ ਜਥਿਆਂ ਨੇ ਅੱਜ ਦੇ ਦਿਨ ਸੰਤਾਂ ਭਗਤਾਂ ਸਾਧੂ ਸੰਤਾਂ ਦੀ ਮਹਿਮਾ ਦੇ ਪ੍ਰਸੰਗ ਜਿਹੜੇ ਆ ਉਹ ਉਚਾਰਨ ਕਰਨੇ ਨੇ ਉਹੀ ਸੰਤਾਂ ਨੂੰ ਸਰਵਣ ਕਰਾਉਣੇ ਨੇ ਸ਼ਹੀਦੀਆਂ ਦਾ ਪ੍ਰਸੰਗ ਅੱਜ ਦੇ ਦਿਨ ਕਿਸੇ ਵੀ ਜਥੇ ਨੇ ਸਰਵਣ ਨਹੀਂ ਕਰਨਾ ਉਸ ਦਿਨ ਵਿਸਾਖੀ ਵਾਲੇ ਦਿਨ ਮਹਾਂਪੁਰਸ਼ ਦੱਸਦੇ ਨੇ ਕਿ ਉਹ ਦਿਨ ਸਾਡੇ ਕੋਲ ਹੈ ਉਸ ਦਿਨ ਸ਼ਹੀਦੀਆਂ ਦੇ ਪ੍ਰਸੰਗ ਸੁਣਾ ਸਕਦੇ ਹੋ ਅੱਜ ਦੇ ਦਿਨ ਖਾਸ ਕਰਕੇ ਸਾਧੂ ਸੰਤਾਂ ਮਹਾਂਭਗਤਾਂ ਦੇ ਜਿਹੜੇ ਪ੍ਰਸੰਗ ਨੇ ਸਰਵਰ ਕਰਾਉਣੇ ਨੇ ਸੋ ਹੁਣ ਬੇਨਤੀ ਕਰਾਂ ਭਾਈ ਲਖਵਿੰਦਰ ਸਿੰਘ ਗੋਇੰਦਵਾਲ 10 ਮਿੰਟ ਦੀ ਹਾਜ਼ਰੀ ਲਗਵਾਉਣਗੇ ਉਸ ਤੋਂ ਉਪਰੰਤ ਭਾਈ ਭਗਵੰਤ ਸਿੰਘ ਭੌਰ ਢਾਡੀ ਜਥਾ ਤਿਆਰ ਰਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੀਕ ਅੰਬਲ ਅਨਸਾਨ ਨੂੰ ਪਾਰ ਲਾਉਂਦੇ ਬਦੀਆਂ ਕਰਨ ਤੇ ਲਾਨਤਾਂ ਪੈਂਦੀਆਂ ਚਿੱਟੇ ਕੱਪੜੇ ਨੂੰ ਲੱਗ ਦਾਗ ਜਾਂਦਾ ਮੱਖੀਆਂ ਉਸ ਤਾਂ ਉੱਡ ਕੇ ਬੈਂਦੀਆਂ ਨੇ ਸੰਤਾਂ ਮਹਾਂਪੁਰਸ਼ਾਂ ਗਾਉਂਦੀ ਹੈ ਜਸ ਦੁਨੀਆ ਫਿਟਕਾ ਬੁਰੇ ਨੂੰ ਪੈਂਦੀਆਂ ਰਹਿੰਦੀਆਂ ਨੇ ਬੰਦਾ ਬੰਦੇ ਨੂੰ ਮਿਲ ਕੇ ਪੁੱਛਦਾ ਏ ਤੇਰਾ ਬੰਦਿਆ ਕਾਰ ਬਾਰ ਕਿਤਨਾ ਕਿਤਨੀ ਧਨ ਦੌਲਤ ਕਿਤਨੀ ਤੇਰੀ ਗਾਹੀ ਮੱਜੀ ਤੇਰਾ ਬੰਦਿਆ ਹੋਰ ਵਿਆਰ ਕਿਤਨਾ ਪਰ ਇਹ ਤਾਂ ਕਿਸੇ ਨੇ ਕਦੀ ਵੀ ਖਾਲਸਾ ਜੀ ਪੁੱਛਿਆ ਨਹੀਂ ਤੇਰਾ ਸਤਿਗੁਰ ਦੇ ਨਾਲ ਪਿਆਰ ਕਿਤਨਾ ਤੇਰਾ ਮਾਲਕ ਦੇ ਨਾਲ ਪਿਆਰ ਕਿਤਨਾ ਵਾਲੀਏ ਕੁਲਿਆਲਮ ਭਗਤ ਵਸ਼ਲ ਕਰੁਣਾ ਨਿਧਾਨ ਸਰਵਰੇ ਕੈਨਾਦ ਪ੍ਰੀਤਾਂ ਦੇ ਪਹਿਰੇਦਾਰ ਹਾਜ਼ਰਾ ਹਜ਼ੂਰ ਸਰਬੱਤ ਕਲਾ ਭਰਪੂਰ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਹਾਜ਼ਰੀਆਂ ਲਵਾਈਏ ਤੇ ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁਗੁਰੂ ਪਿਆਰਿਓ, ਗੁਰਦੁਆਰਾ ਸੰਤ ਸੁਧਾਰ ਜਿੱਥੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਹੈ, ਬੰਦਗੀ ਕੀਤੀ ਹੈ, ਤਪ ਕੀਤਾ ਹੈ, ਉਸ ਅਕਾਲ ਪੁਰਖ ਦੇ ਘਰ ਦੇ ਵਿੱਚ ਆਪਣਾ ਜੀਵਨ ਲਾਇਆ, ਤੁਹਾਨੂੰ ਲੱਖ ਲੱਖ ਵਧਾਈਆਂ, ਕੋਟਾਂ ਕੋਟਾਂ ਬਾਰਕਾਂ। ਸੋ ਪਿਆਰਿਓ, ਮਹਾਂਪੁਰਸ਼ਾਂ ਦਾ ਜੀਵਨ ਜਿਹੜਾ ਹੈ ਬੜਾ ਵਿਲੱਖਣ ਦਾ, ਕਿਉਂਕਿ ਲੋਕ ਦੁਨੀਆਂ ਤੇ ਆਪਣੇ ਕਰਮਾਂ ਦੇ ਕਰਕੇ ਇੱਥੇ ਧਰਤੀ ਤੇ ਆਉਂਦੇ ਨੇ, ਅਤੇ ਜਿਹੜੇ ਮਹਾਂਪੁਰਸ਼ ਹੁੰਦੇ ਨੇ ਉਹ ਰੱਬ ਦੀਆਂ ਮੋਹਰਾਂ ਲਵਾ ਕੇ ਅਕਾਲ ਪੁਰਖ ਤੋਂ ਆਗਿਆ ਲੈ ਕੇ ਆਉਂਦੇ ਨੇ, ਸਾਰਾ ਜੀਵਨ ਦੂਜਿਆਂ ਦੇ ਲੇਖ ਵਿੱਚ ਲਾ ਕੇ ਜਸ ਕੱਟ ਕੇ ਜਾਂਦੇ ਨੇ, ਅਤੇ ਬਾਅਦ ਵਿੱਚ ਉਹਨਾਂ ਦੇ ਨਾਂ ਤੇ ਮੇਲੇ ਸਜਾਏ ਜਾਂਦੇ ਨੇ, ਸਾਲ ਬਾਅਦ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਆਹ ਬਹੁਤਾ ਲੰਬਾ ਸਮਾਂ ਨਹੀਂ ਹੈ, ਬਾਣੀ ਦੇ ਵਿੱਚ ਫਰਮਾਨ ਹੈ, ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨਕਾ ਦਾਸਨ ਦਸਨਾ। ਇਹੋ ਜਿਹੇ ਪਰਉਪਕਾਰੀ ਸੰਤ ਬ੍ਰਹਮ ਗਿਆਨੀ ਦੁਨੀਆਂ ਤੇ ਆਏ ਨੇ, ਜਿਹਨਾਂ ਨੂੰ ਯਾਦ ਕੀਤਾ ਜਾ ਰਿਹਾ। ਆਓ ਪਿਆਰ ਦੇ ਨਾਲ ਸਰਣ ਕਰਦੇ ਹਾਂ ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ। ਸੰਤਾਂ ਦੀ ਗੱਲ ਕੀ ਸੁਣਾਈਏ ਸੰਗਤੇ, ਸੰਤਾਂ ਤੋਂ ਵਾਰ ਵਾਰ ਜਾਈਏ ਸੰਗਤੇ, ਸੰਤਾਂ ਤੋਂ ਵਾਰ ਵਾਰ ਜਾਈਏ ਸੰਗਤੇ। ਹੋ ਰੱਬ ਜੀ ਆਪਰੇ ਆਪਾਰ ਜੀ, ਉਹ ਬੜੀ ਸੋਚ ਸੋਚ ਮੂੰਹੋਂ ਗੱਲ ਕੱਢ ਦੇ, ਸੰਤਾਂ ਕਦੇ ਮਾੜਾ ਨਹੀਂ ਬਚਣ ਛੱਡ ਦੇ, ਸੰਤਾਂ ਕਦੇ ਮਾੜਾ ਨਹੀਂ ਬਚਣ ਛੱਡ ਦੇ। ਹੋ ਸੰਤਾਂ ਤੇ ਖੁਸ਼ ਹੁੰਦਾ ਨਿਰੰਕਾਰ ਜੀ, ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ। ਹੋ ਰਸਤਾ ਵਟਾਉਂਦੇ ਭੁੱਲੀ ਹੋਈ ਲਕਾਈ ਨੂੰ, ਰਸਤਾ ਵਟਾਉਂਦੇ ਭੁੱਲੀ ਹੋਈ ਲਕਾਈ ਨੂੰ, ਗੁਰੂ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ। ਹੋ ਸਾਧੂਆਂ ਦੀ ਮੋੜਦਾ ਨਹੀਂ ਕਰੇ ਤਾਰ ਜੀ, ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ। ਨੀਮਾ ਹੋ ਕੇ ਸੰਤਾਂ ਦੀ ਸ਼ਰਨ ਆਉਂਦਾ ਹੈ, ਨੀਮਾ ਹੋ ਕੇ ਸੰਤਾਂ ਸ਼ਰਨ ਆਉਂਦਾ ਹੈ, ਉਹ ਮੂੰਹ ਮੰਗੀਆਂ ਮਰਾਦਾ ਪਾਉਂਦਾ ਹੈ, ਉਹ ਮੂੰਹ ਮੰਗੀਆਂ ਮਰਾਦਾ ਪਾਉਂਦਾ ਹੈ। ਉਹ ਡੁੱਬਦੇ ਹੋਇਆਂ ਦੇ ਬੇੜੇ ਦਿੰਦੇ ਤਾਰ ਜੀ, ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ। ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤ ਦਾ ਪਿਆਰ ਮਾਣਦਾ। ਉਹ ਵੱਡੇ ਭਾਗਾਂ ਵਾਲੇ ਸੰਤਾਂ ਦੇ ਯਾਰ ਜੀ, ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ, ਸੰਤਾਂ ਦੀ ਮਹਿਮਾ ਅਪਰੇ ਅਪਾਰ ਜੀ। ਬਹੁਤ ਬਹੁਤ ਧੰਨਵਾਦ ਸਕੱਤਰ ਸਾਹਿਬ ਦਾ, ਪ੍ਰਬੰਧਕ ਕਮੇਟੀ ਦਾ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਜਿੱਥੇ ਨੂੰ ਮਾਣ ਬਖਸ਼ਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਕੋਟਨ ਕੋ ਧੰਨਵਾਦ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਗੁਰੂ ਕੀਆਂ ਪਿਆਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਮਾਇਆ ਦੇ ਨਾਲ ਮਾਣ ਕੀਤਾ, ਸਤਿਗੁਰ ਜੀ ਨਾਮ ਆਪ ਹੀ ਜਾਣਦੇ, ਕਿਰਪਾ ਕਰਨ ਚੜ੍ਹਦੀਆਂ ਕਲਾ ਬਖਸ਼ ਕਰਨ, ਦਇਆ ਮੇਹਰ ਕਰਨ, ਨਗਰ ਖੇਡ ਦਾ ਭਲਾ ਕਰਨ, ਮਾਲ ਡੰਗਰ ਤੇ ਗੱਡੀ ਘੋੜੇ ਤੇ ਖੇਤੀਬਾੜੀ ਤੇ ਮੇਰੇ ਹੱਥ ਰੱਖਣ, ਤੰਦਰੁਸਤੀਆਂ ਤਰੱਕੀਆਂ ਬਖਸ਼ ਕਰਨ, ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਵੀਰਾਂ ਭੈਣਾਂ ਤੇ ਮੇਰੇ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ। ਆਓ ਪਿਆਰਿਓ, ਦਿੱਤਾ ਸਮਾਂ ਇੱਥੇ ਸਮਾਪਤ ਹੈ, ਅਗਲਾ ਸਮਾਂ ਸਕੱਤਰ ਸਾਹਿਬ ਤੋਂ ਸਰਣ ਕਰੀਏ। ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਲਖਵਿੰਦਰ ਸਿੰਘ ਗੋਇੰਦਵਾਲ ਸਾਹਿਬ ਵਾਲੇ। ਸੋ ਹੁਣ ਬੇਨਤੀ ਹੈ
ਭਾਈ ਭਗਵੰਤ ਸਿੰਘ ਭੌਰ ਢਾਡੀ ਜਥਾ 10 ਮਿੰਟ ਦੀ ਹਾਜ਼ਰੀ ਲਗਵਾਉਣਗੇ ਉਹਨਾਂ ਤੋਂ ਉਪਰੰਤ ਭਾਈ ਨੱਥਾ ਸਿੰਘ ਸੰਘਾ ਢਾਡੀ ਜਥਾ ਤਿਆਰ ਰਹੇ ਜੀ ਜਥਿਆਂ ਨੂੰ ਬੇਨਤੀ ਹੈ ਕਿ ਸਮੇਂ ਦੇ ਵਿੱਚ ਰਹਿ ਕੇ ਹੀ ਸਮਾਪਤੀ ਕੀਤੀ ਜਾਵੇ ਬੇਨਤੀ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਓਟ ਓਗੀ ਓਟ ਮੇ
ਪਰਮ ਸਤਿਕਾਰ ਯੋਗ ਸਾਧ ਸੰਗਤ ਜੀਓ, ਸਮੇਂ ਦੇ ਅਨੁਸਾਰ ਜਿੰਨੀਆਂ ਤੁਸੀਂ ਦੀਵਾਨ ਦੇ ਵਿੱਚ ਸੰਗਤਾਂ ਬੈਠੀਆਂ, ਸੰਤ ਮਹਾਂਪੁਰਖਾਂ ਦੇ ਪਵਿੱਤਰ ਅਸਥਾਨਾਂ ਤੇ ਸੰਤ ਸਧਾਰਨ ਜੀ ਤਿੰਨਾਂ ਦੇ ਪਵਿੱਤਰ ਅਸਥਾਨਾਂ ਦੀਆਂ ਹਾਜ਼ਰੀਆਂ ਭਰ ਰਹੀ ਸਾਧ ਸੰਗਤ ਜੀਓ, ਔਰ ਸਾਰੀਆਂ ਸੰਗਤਾਂ ਗੱਜ ਕੇ ਫਤਿਹ ਬੁਲਾਈਏ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਬਹੁਤ ਹੀ ਮਹਾਨ ਬਖਸ਼ਿਸ਼ ਕਿਰਪਾ ਕਰਕੇ ਗਏ ਨੇ, ਰੱਬੀ ਬਾਣੀ ਅਲਾਹੀ ਬਾਣੀ ਦੇ ਨਾਲ ਜੋੜ ਕੇ ਗਏ ਨੇ, ਸਤਿਗੁਰੂ ਜੀ ਕਿਰਪਾ ਕਰਦੇ ਨੇ। ਭਈ ਪ੍ਰਾਪਤ ਮਨ ਅੱਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਔਰ ਕਾਜ ਤੇਰੇ ਕਿਤੇ ਨਾ ਕਾਮ ਬਿਲ ਸਾਧ ਸੰਗਤ ਪਜ ਕੇਵਲ ਨਾਮ, ਸਰੰਜਾਮ ਲਾਗ ਭਜਨ ਤਰਨ ਕੇ ਜਨਮ ਬਿਰਥਾ ਜਾਤ ਰੰਗ ਮਾਇਆ ਕੇ ਰਹਾਓ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਆਇਆ, ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਮਾ। ਇਲਾਹੀ ਬਾਣੀ ਰੱਬੀ ਬਾਣੀ ਤਰਗਾਹੀ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਇਸ ਬਾਣੀ ਦੀਆਂ ਚੰਦ ਲੈਣਾ ਢਾਡੀ ਜਥੇ ਪਾਸੋਂ ਇੰਜ ਸਰਵਣ ਕਰੋ ਜੀ। Thank you.
ਸਤਿਗੁਰੂ ਜੀ ਨਾਮ ਆਪ ਜਾਣਦੇ ਨੇ ਜਿੰਨਾ ਸਾਨੂੰ ਸਮਾਂ ਮਿਲਿਆ ਸੀ ਸਮਾਂ ਸਮਾਪਤ ਹੈ ਸਤ ਸੰਗਤ ਜੀ ਇੰਨੇ ਕੁ ਸਮੇਂ ਦੇ ਵਿੱਚ ਢਾਡੀ ਜੱਥਾ ਜਿਹੜਾ ਹੈ ਕੁਝ ਇਤਿਹਾਸ ਦੇ ਨਾਲ ਨਹੀਂ ਜੁੜ ਸਕੇ ਰੱਬੀ ਬਾਣੀ ਅਲਾਹੀ ਬਾਣੀ ਦੇ ਨਾਲ ਆਪ ਸੰਗਤਾਂ ਦੀ ਵਿਚਾਰ ਹੋਈ ਹੈ ਇੰਨੀਆਂ ਬੇਨਤੀਆਂ ਕਹਿੰਦੇ ਹੋਏ ਸਤ ਸੰਗਤ ਜੀ ਖਿਮਾ ਦੇ ਜੱਜ ਕਹਾਂ ਬੋਲਦਿਆਂ ਅਨੇਕਾਂ ਹੀ ਤਰੁੱਟੀਆਂ ਕਰਕੇ ਹੋਵਾਂਗੇ ਅਣਜਾਣ ਬੱਚੇ ਸਮਝ ਕੇ ਖਿਮਾ ਕਰਨਾ ਆਉਣ ਵਾਲੇ ਜਥੇ ਨੂੰ ਜੀਓ ਆਇਆ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ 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 ਸਰਬਤਾਰਾ
जोड़ हाँ खड़े न मारे आके तेरे दरदा ताल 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 ते मार बख्श दो ऐसी रहमत करता परम सम्मान जो गुरु रूप गुरु खालसा जी अज महान इस पावन पवित्र स्थान दे उते जिस जगह दे उते उस महान परपकारी संत महापुरुष संत सुधारण जी जिन्हां नूं साहिब श्री गुरु अमरदास जी महाराज ने प्रचार करन वास्ते बाणी का संदेश देने वास्ते दुनिया के एक कोने दे विच ड्यूटी लाई सी और उस महान उन्हां संत सुधारण जी के पावन पवित्र स्थान दे उते हर साल की तरह अज भी सालाना जोड़ मेला बड़िया खुशियां दे नाल मनाया जा रहा है। सब तो पहला मैं सारिया सिख संगतां नूं अपनी ढाडी जथे वालों और संत महापुरशां वालों इस सालाना जोड़ मेले की खुशी दे विच लख लख वधाई देंदा हाँ। आओ समा बड़ा सीमित है, मैं एक चीज कह के खिमा दे डाट को हो जाना है। सब तो पहला जिस पावन दरबार गुरु ग्रंथ साहिब जी महाराज जिस गुरबाणी विचों प्यार मंडिया जाता नफरतों नूं दूर किया जाता और जिस गुरबाणी विचों एकता का संदेश दे के संजीवालता का उपदेश दे के जिस गुरबाणी के विचों जातां पातां के झगड़े खत्म किए जाते हैं जिस गुरबाणी के विच चार गुरसिखां की बाणी ग्यारह भट्टां की बाणी पंद्रह भगतां की बाणी छे गुरुआं की बाणी दर्ज हुई और जिस गुरबाणी के विच पंजवें नानक गुरु अर्जन देव जी महाराज उन्हां संतां दे बारे जिक्र करते ने हम संतन की रेत प्यारे हम संतन की सरणा संत हमारी ओट सताणी संत हमारा गहना उस पावन पवित्र गुरबाणी के पावन पवित्र चरणों में लवाइए हाजरी सारिया सिख संगत एक बार कहते गज के बुलाओ आखो जी बड़े चिरां तों प्यार है और जिहड़े बड़े सत्कार दिंदे ने उन्हां वल्लों बेअंत प्यार है सत्कार है साडे कमल भाजी बाबे महेश चंद्र जी के परिवार विचों बेअंत सत्कार है उन्हां वल्लों मैं तहे दिलों धन्नवाद करदा हाँ। आओ संतां दे जीवन दे बारे मैं एक गल कह जावां उन्हां संतां महापुरशां दे बारे मेरे गुरदेव गुरबाणी विच प्रमाण करदे ने ओह कहिंदे जन्म मरण दो हूं मैं नाही जन परोपकारी आए जी दान दे भक्ति लाएन हर सौ लैन मिलाए ओ संत महापुरश दुनिया उत्ते परोपकार कमाउण वास्ते आउंदे ने ओ संत महापुरश दुनिया उत्ते समाज की सेवा करन वास्ते गुरबाणी का प्रचार करन वास्ते आउंदे ने और साडे नगर दे विचों शाहपुर नगर दे विचों साडे बहुत ही सत्कारयोग बापू जी अपने जत्थे नूं माण भेजदे ने माता नूं धन्नवाद करदा हाँ। आओ उन्हां संत महापुरशां दे बारे जीवन बारे ढाडी जत्था इस तरह कर Thank you.
ਸੰਤ ਕਮਾਉਂਦੇ ਨੇ
ਇਸੀ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਗਾਥਾ ਜਿਨ੍ਹਾਂ ਸੰਤਾਂ ਮਹਾਂਪੁਰਸ਼ਾਂ ਨੇ ਦੁਨੀਆਂ ਦੇ ਉੱਤੇ ਗੁਰਬਾਣੀ ਦਾ ਪ੍ਰਚਾਰ ਕੀਤਾ। ਸੰਤ ਸੁਧਾਰਨ ਜੀ ਜਿਨ੍ਹਾਂ ਨੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਹੁਕਮ ਦੇ ਅਨੁਸਾਰ ਗੁਰਬਾਣੀ ਦਾ ਪ੍ਰਚਾਰ ਕੀਤਾ, ਸਾਡੇ ਵਰਗੇ ਦੁਨਿਆਵੀ ਲੋਕਾਂ ਨੂੰ ਸੱਚੇ ਗੁਰੂ ਦੇ ਲੜ ਲਾਉਣ ਦਾ ਯਤਨ ਕੀਤਾ। ਅਸੀਂ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਜੀਵਨ ਵਿੱਚੋਂ ਇੱਕ ਚੀਜ਼ ਤੁਹਾਡੀ ਸੇਵਾ ਵਿੱਚ ਹਾਜ਼ਰ ਕੀਤੀ। ਬੇਅੰਤ ਸਿੱਖ ਸੰਗਤਾਂ ਵੱਲੋਂ, ਨੌਜਵਾਨ ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ, ਭੈਣਾਂ ਵੱਲੋਂ, ਮਾਤਾਵਾਂ ਵੱਲੋਂ, ਔਰ ਸਾਡੇ ਨਗਰ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਬਾਪੂ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪਟਵਾਰੀ ਸਾਹਿਬ, ਉਹਨਾਂ ਵੱਲੋਂ ਬੇਅੰਤ ਮਾਣ ਆਇਆ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਹੇਸ਼ ਚੰਦਰ ਜੀ, ਬਾਬਾ ਭਾਈ ਕਮਲ ਜੀ, ਉਹਨਾਂ ਵੱਲੋਂ ਬੇਅੰਤ ਸਤਿਕਾਰ ਆਇਆ ਮੈਂ ਸਾਰੀਆਂ ਸਿੱਖ ਸੰਗਤਾਂ ਦਾ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਹੇਸ਼ ਚੰਦਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬੜੇ ਸਿਆਣੇ ਸੂਝਵਾਨ ਸਕੱਤਰ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਗੁਰੂ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ, ਫਰਤੀ ਅਰਜ਼ ਕਰਦਾ ਹਾਂ। ਇਹ ਤੁਹਾਡਾ ਸੇਵਾਦਾਰ ਢਾਡੀ ਜੱਥਾ, ਮੇਰੇ ਨਾਲ ਦੇ ਸਾਥੀ ਕਾਕਾ ਜਗਰੂਪ ਸਿੰਘ ਸੰਘਾ, ਕਾਕਾ ਜਗਜੀਤ ਸਿੰਘ ਸੰਘਾ, ਕਾਕਾ ਜਸਕਰਨ ਸਿੰਘ ਜੋਸ਼, ਦਾਸਤਾਨਾ ਨੱਥਾ ਸਿੰਘ ਸੰਘਾ, ਬਲਾਉ ਫਤ ਦਿਓ ਆਗਿਆ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਢਾਡੀ ਨੱਥਾ ਸਿੰਘ ਜੀ ਸੰਘਾ। ਸੋ ਹੁਣ ਬੇਨਤੀ ਹੈ ਭਾਈ ਭਗਤ ਸਿੰਘ ਕੁਸ਼ਰੀ ਜੱਥੇ ਨੂੰ 5 ਮਿੰਟ ਦੀ ਹਾਜ਼ਰੀ ਲਗਵਾਉਣਗੇ, ਉਹਨਾਂ ਤੋਂ ਬਾਅਦ ਭਾਈ ਜਗੀਰ ਸਿੰਘ ਉਹ ਵੀ 5 ਮਿੰਟ ਦੀ ਹਾਜ਼ਰੀ ਲਗਵਾਉਣਗੇ, ਉਹਨਾਂ ਤੋਂ ਉਪਰੰਤ ਇਲਾਕੇ ਦਾ ਮੰਨਿਆ ਪਨ ਮੰਨਿਆ ਢਾਡੀ ਜੱਥਾ ਭਾਈ ਬਲਕਾਰ ਸਿੰਘ ਉਦਮੀ ਉਹ ਸੰਗਤਾਂ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰਾ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਭਗਤ ਕੋ ਸੰਤ ਜਪਾਵੇ ਨਾਮ। ਡੰਡੋਤ ਬੰਦਨ ਅਣਕਵਾਰ ਸਰਬਕਲਾ ਸਮਰੱਥ, ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਓ ਵਾਜਾਂ ਵਾਲੇ ਸਤਿਗੁਰੂ ਤੱਕੀ ਤੁਮਾਰੀ ਓਟ, ਬਖਸ਼ੋ ਦਾਨ ਕਵੀ ਸ਼ਰੀ ਪਏ ਨਸ਼ੰਦ ਦੀ ਤੋਟ। ਮਹਾਨ ਯੋਧਾ ਤਪਸਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਮਾਂ ਸੀਮਤ ਹੈ, ਸਿਰਫ 5-7 ਮਿੰਟ ਹਨ। ਗੁਰੂ ਪਿਆਰਿਓ, ਆਪਾਂ ਉਸ ਪਾਵਨ ਧਰਤੀ ਦੀ ਗੱਲ ਕਰ ਰਹੇ ਹਾਂ, ਆਨੰਦਪੁਰ ਦੀ ਧਰਤੀ ਜੋ ਕਿ ਬਾਜਾਂ ਵਾਲੇ ਨੇ ਆਨੰਦਪੁਰ ਦਾ ਕਿਲ੍ਹਾ ਛੱਡਿਆ ਅਤੇ ਵੈਰੀਆਂ ਨੇ ਸਰਸਾ ਦੇ ਕਿਨਾਰੇ ਜੋ ਟੁੱਟ ਪਏ ਤੇ ਭਾਰੀ ਯੁੱਧ ਹੋਇਆ। ਸਤਿਗੁਰੂ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਗੁਰੂ ਪਿਆਰਿਓ, ਇੱਥੇ ਗੰਗਾ ਰਾਮ ਰਸੋਈਆ ਜੋ ਬਾਹਮਣ ਉਹ ਮਿਲਿਆ ਸਾਹਿਬਜ਼ਾਦੇ ਅਤੇ ਮਾਤਾ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ। ਇਹ ਆਪਣੇ ਪਿੰਡ ਖੈੜੀ ਲੈ ਗਿਆ, ਪਿਛਲੇ ਅੰਦਰ ਟਿਕਾਣਾ ਕਰਵਾ ਦਿੱਤਾ ਗਿਆ ਗੁਰੂ ਪਿਆਰਿਓ। ਅਤੇ ਉੱਥੇ ਮਾਇਆ ਦੇਖ ਕੇ, ਜੋ ਮਾਤਾ ਕੋਲ ਥੋੜੀ ਜਿਹਾ ਬਹੁਤ ਮਾਇਆ ਸੀ ਉਹ ਵੇਖ ਕੇ ਉਸਦਾ ਮਨ ਬੇਈਮਾਨ ਹੋ ਗਿਆ ਅਤੇ ਉਹ ਅੱਧੀ ਰਾਤ ਨੂੰ ਮਾਇਆ ਚੁੱਕ ਲਈ ਤੇ ਕੋਠੇ ਚੜ੍ਹ ਕੇ ਰੋਲਾ ਪਾ ਦਿੱਤਾ ਕਿ ਚੋਰ ਚੋਰ ਕਹਿ ਕੇ ਮਾਤਾ ਨੇ ਆਖਿਆ ਕੋਈ ਹੋਰ ਚੱਕਣ ਵਾਲਾ ਨਹੀਂ, ਗੰਗੂ ਆਪਣੇ ਤੋਂ ਬਿਨਾਂ ਕੋਈ ਨਹੀਂ। ਸੋ ਗੁਰੂ ਪਿਆਰਿਓ, ਇਹ ਗੰਗੂ ਗੁੱਸੇ ਵਿੱਚ ਆਇਆ, ਵਜ਼ੀਰ ਖਾਨ ਉਹਨਾਂ ਦੇ ਪਾ ਚਲਿਆ ਗਿਆ ਮੋਰੰਡੇ, ਜਾਨੀ ਖਾਂ ਤੇ ਮਾਨੀ ਖਾਂ ਨਾਲ ਥਾਣੇਦਾਰ ਨੂੰ ਲੈ ਕੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਵਾ ਦਿੱਤਾ ਗਿਆ। ਸੋ ਗੁਰੂ ਪਿਆਰਿਓ, ਹੱਥ ਕੜੀਆਂ ਲਾ ਕੇ ਲੈ ਗਏ ਤੇ ਸੰਸਾਰ ਦੇਖਦਾ ਹੈ ਕਿ ਛੋਟੇ ਸਾਹਿਬਜ਼ਾਦੇ ਬਿਲਕੁਲ ਮੁਸਲਿਮ ਕੋਮਲ, ਉਹਨਾਂ ਦੀ ਕੀ ਕਸੂਰ ਸੀ। ਸੋ ਗੁਰੂ ਪਿਆਰਿਓ, ਜਦੋਂ ਲੈ ਗਏ ਠੰਡੇ ਬੁਰੇ ਦੇ ਵਿੱਚ ਕੈਦ ਕਰ ਦਿੱਤਾ ਗਿਆ, ਐਸਾ ਸਮਾਂ ਭਿਆਨਕ ਬਣ ਗਿਆ
ਭੁੱਖੇ ਪਿਆਸੇ ਉੱਥੇ ਰੱਖੇ ਗਏ ਤੇ ਗੁਰੂ ਪਿਆਰਿਓ ਇਤਿਹਾਸ ਦੇ ਵਿੱਚ ਬੜਾ ਟਾਈਮ ਚਾਹੀਦਾ ਆਪਾਂ ਚਲਦੀ ਚਲਦੀ ਗੱਲ ਕਰ ਜਾਈਏ ਗੁਰੂ ਪਿਆਰਿਓ ਇੱਥੇ ਪਹਿਲੀ ਪੇਸ਼ੀ ਹੋਈ ਜਾਨੀ ਖਾਂ ਤੇ ਮਾਨੀ ਖਾਂ ਵਜ਼ੀਰ ਖਾਨ ਉਹਨਾਂ ਦਾ ਹੁਕਮ ਲੈ ਕੇ ਆਏ ਪਹਿਲੀ ਪੇਸ਼ੀ ਜਦੋਂ ਅੰਮ੍ਰਿਤ ਵੇਲੇ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਜਗਾਉਂਦੀ ਹੈ ਅਤੇ ਸਮਝਾਉਂਦੀ ਹੈ ਗੁਰਸਿੱਖ ਸਮਝਾ ਰਹੀ ਹੈ ਕੁਛ ਗੱਲਾਂ ਅੰਮ੍ਰਿਤ ਵੇਲੇ ਉਹਨਾਂ ਦੇ ਨਾਲ ਜੋ ਬਚਨ ਕਰ ਰਹੀ ਹੈ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਜਗਾ ਰਹੀ ਹੈ ਸੋ ਮੇਰੇ ਸਾਥੀਆਂ ਪਾਸੋਂ ਇਹ ਇੰਜ ਸੁਣੋ ਜੀ ਸੁਬਹ ਵੇਲੇ ਮਾਤਾ ਜੀ ਜਗਾਵੇ ਪੋਤਿਆਂ ਨੂੰ ਸਿੱਖੀ ਦੀ ਮੁਹਾਰਨੀ ਸਿਖਾਵੇ ਪੋਤਿਆਂ ਨੂੰ ਉਹ ਸਦਰਾ ਚੇ ਲੰਘੇ ਸੱਤ ਸਾਲ ਦੁੱਲੇ ਓ ਜਾਗੋ ਮੇਰੇ ਲਾਲ ਦੇ ਓ ਲਾਲ ਦੁੱਲੇ ਓ ਸੁਬਹ ਵੇਲੇ ਮਾਤਾ ਜੀ ਜਗਾਵੇ ਪੋਤਿਆਂ ਨੂੰ ਸਿੱਖੀ ਦੀ ਮੁਹਾਰਨੀ ਸਿਖਾਵੇ ਪੋਤਿਆਂ ਨੂੰ ਉਹ ਸਦਰਾ ਚੇ ਲੰਘੇ ਸੱਤ ਸਾਲ ਦੁੱਲੇ ਓ ਜਾਗੋ ਮੇਰੇ ਲਾਲ ਦੇ ਓ ਲਾਲ ਦੁੱਲੇ ਓ ਪੂਰਨ ਵਿਰੋਧੀ ਨਾ ਧਰਮ ਹਾਰਿਓ ਹੋਣੀ ਕਹਿਤਾ ਜ਼ਿੰਦਗੀ ਦੀ ਭੇਟਾ ਤਾਰਿਓ ਧਰਮ ਦੀ ਬਣਾਉਣੀ ਜਾਣ ਢਾਲ ਦੁੱਲੇ ਓ ਜਾਗੋ ਮੇਰੇ ਲਾਲ ਦੇ ਓ ਲਾਲ ਦੁੱਲੇ ਓ ਜਿਹੜੇ ਪਿੱਛੇ ਸੱਚ ਦੇ ਕਛਟ ਸਹਿਣਗੇ ਦੁਨੀਆਂ ਤੇ ਉਹਨਾਂ ਦੇ ਨਿਸ਼ਾਨ ਰਹਿਣਗੇ ਓ ਕੱਲ ਨਾ ਜਾਓ ਗੁਰੂ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਪਿਆਰਿਓ ਜਦੋਂ ਪੇਸ਼ ਕੀਤਾ ਗੁਰੂ ਪਿਆਰਿਓ ਦਿੱਤਾ ਸਮਾਂ ਸਮਾਪਤ ਤੇ ਪੇਸ਼ ਕੀਤਾ ਉੱਥੇ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ ਇਹਨਾਂ ਸਾਹਿਬਜ਼ਾਦਿਆਂ ਨੂੰ ਗੁਰੂ ਪਿਆਰਿਓ ਬੜਾ ਕੁਛ ਇਹ ਅੱਗੇ ਇਤਿਹਾਸ ਸਮਾਂ ਮਿਲਿਆ ਤੇ ਆਪਾਂ ਪੂਰਾ ਕਰਾਂਗੇ ਦਸਵੇਂ ਪਾਤਸ਼ਾਹ ਇਸ ਦੇਸ਼ ਦਾ ਕਰਜ਼ ਸਮੇਂ ਸਮੇਂ ਤੇ ਉਤਾਰਦੇ ਰਹੇ ਲੋੜ ਪਈ ਪਿਤਾ ਦੀ ਪਿਤਾ ਦਿੱਤਾ ਲੋੜ ਪਈ ਪੁੱਤ ਵਾਰਦੇ ਰਹੇ ਸਮੇਂ ਤਾਂ ਹੀ ਉਲਝਾਇਆ ਇਸ ਸਮੇਂ ਨੇ ਪਰ ਸਤਿਗੁਰੂ ਸਮੇਂ ਨੂੰ ਸ਼ਿੰਗਾਰਦੇ ਰਹੇ
ਮੇਰਾ ਪੰਥ ਸਵੇ ਮਖਮਲ ਗੰਦਿਆਂ ਤੇ ਆਪ ਕੰਡਿਆਂ ਦੇ ਸੇਜ ਸ਼ਿੰਗਾਰਦੇ ਰਹੇ ਸੋ ਦਿੱਤਾ ਸਮਾਂ ਸਮਾਪਤ ਹੈ ਗੁਰੂ ਪਿਆਰਿਓ ਇਹ ਸਾਡਾ ਨਵਾਂ ਜਥਾ ਹੈ ਪਹਿਲੀ ਵਾਰ ਸਟੇਜ ਤੇ ਬੋਲੇ ਹਨ ਬੱਚੇ ਸੋ ਬੜਾ ਧੰਨਵਾਦ ਕੀਤਾ ਹੈ ਸੰਗਤ ਨੇ ਸਭ ਨੂੰ ਜਿਨ੍ਹਾਂ ਮਾਇਆ ਇਹ ਅਰਦਾਸ ਕਰਾਈਏ ਮਾਰ ਚੜ੍ਹਦੀਆਂ ਕਲਾਂਬੋ ਸ਼ਿਕਨ ਹਰ ਮੈਦਾਨ ਫਤਿਹ ਕਿਤੇ ਸਮਾਂ ਮਿਲਿਆ ਫਿਰ ਤੁਹਾਡੇ ਦਰਸ਼ਨ ਕਰਾਂਗੇ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਹਿਬ ਜੀ ਇੱਥੇ ਬਾਬਾ ਸੰਸਾਰ ਜੀ ਦੇ ਸਥਾਨਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਹੈ ਭਾਈ ਜਗੀਰ ਸਿੰਘ ਜੀ 5 ਮਿੰਟ ਦੀ ਹਾਜ਼ਰੀ ਲਗਵਾਉਣਗੇ ਮਹਾਂਪੁਰਸ਼ਾਂ ਵੱਲੋਂ ਮੇਲੇ ਦੌਰਾਨ ਬਾਬਾ ਸਤ ਸਧਾਰਨ ਅਸਥਾਨਾਂ ਦੇ ਉੱਪਰ ਕਬੱਡੀ ਗਰਾਊਂਡ ਦੇ ਵਿੱਚ ਖੂਨਦਾਨ ਕੈਂਪ ਲੱਗਾ ਹੋਇਆ ਹੈ ਸੋ ਬੇਨਤੀ ਹੈ ਕਿ ਜਿਹੜੇ ਵੀ ਸੱਜਣ ਖੂਨਦਾਨ ਕਰਨਾ ਚਾਹੁੰਦੇ ਹਨ ਉਹ ਕਬੱਡੀ ਗਰਾਊਂਡ ਵਿੱਚ ਪਹੁੰਚ ਕੇ ਖੂਨਦਾਨ ਕਰ ਸਕਦੇ ਹਨ ਔਰ ਆਪਣਾ ਖੂਨ ਚੈੱਕ ਵੀ ਕਰਵਾ ਸਕਦੇ ਹਨ ਔਰ ਦੂਸਰੀ ਬੇਨਤੀ ਹੈ ਕਿ ਸਟੇਜ ਦੇ ਖੱਬੇ ਪਾਸੇ ਜੋ ਥਾਂ ਹੈ ਉਸ ਉੱਪਰ ਸਾਧੂ ਸੰਤ ਸੰਤ ਮਹਾਂਪੁਰਸ਼ ਆ ਰਹੇ ਨੇ ਉਹਨਾਂ ਦੇ ਬੈਠਣ ਵਾਸਤੇ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਜਗ੍ਹਾ ਖਾਲੀ ਕੀਤੀ ਜਾਵੇ ਪੰਡਾਲ ਦੇ ਵਿੱਚ ਸੰਗਤਾਂ ਸਭਾਏਵਾਨ ਹੋਣ ਸੋ ਹੁਣ ਬੇਨਤੀ ਹੈ ਜਗੀਰ ਸਿੰਘ 5 ਮਿੰਟ ਦੀ ਹਾਜ਼ਰੀ ਲਗਵਾਉਣਗੇ ਉਹਨਾਂ ਤੋਂ ਬਾਅਦ ਬਲਕਾਰ ਸਿੰਘ ਉਦਮੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੁਰੂ ਚਰਨਾਂ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ ਆਓ ਹਾਜ਼ਰੀਆਂ ਲਵਾਓ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਮਹਾਰਾਜ ਦਾ ਹੁਕਮ ਹੈ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੇ ਆਵਾਂ ਸੱਚ ਹੋਵੇ ਜੋ ਵੀ ਬਾਬਾ ਸੰਸਾਰ ਜੀ ਦੇ ਆਣ ਕੇ ਇੱਥੇ ਬੇਨਤੀਆਂ ਕਰਦੇ ਅਰਦਾਸਾਂ ਕਰਦੇ ਹਨ ਗੁਰੂ ਮਹਾਰਾਜ ਜੀ ਉਹਨਾਂ ਦੀਆਂ ਅਰਦਾਸਾਂ ਪੂਰਨ ਕਰਦੇ ਹਨ ਅੱਜ ਦੋ ਚੌਵਾਂ ਪਰਿਵਾਰਾਂ ਨੇ 15 ਤਰੀਕ ਤੋਂ ਲਾ ਕੇ 19 ਤਰੀਕ ਤੱਕ ਅੱਜ ਭੋਗ ਪਏ ਹਨ ਅੱਜ ਦੇ ਦੋ ਪਰਿਵਾਰ ਭੱਟੀ ਪਰਿਵਾਰ ਅਤੇ ਦੋਵਾਂ ਪਰਿਵਾਰਾਂ ਬੱਟੂ ਪਰਿਵਾਰ ਦੋਵਾਂ ਪਰਿਵਾਰਾਂ ਤੋਂ ਰਾ ਕੇ ਭੋਗ ਪਾਏ ਭਾਈ ਆਓ ਗੁਰੂ ਮਹਾਰਾਜ ਦਾ ਹੁਕਮ ਹੈ ਬਾਣੀ ਦੁੱਧ ਦੇਵੈ ਬਾਣੀ ਪੁੱਤ ਦੇਵੈ ਬਾਣੀ ਦੁੱਧ ਦੇਵੈ ਬਾਣੀ ਪੁੱਤ ਦੇਵੈ ਬਾਣੀ ਚੜ੍ਹਦੀਆਂ ਕਲਾ ਕਰਾਮ ਦੀ ਏ ਬਾਣੀ ਲੱਜਿਆ ਰੱਖੀ ਦਰੂਪਤਾ ਦੀ ਬਾਣੀ ਸੰਗਤ ਵਿੱਚ ਮਾਣ ਬਣਾਮ ਦੀ ਏ ਬਾਣੀ ਕੌੜਿਆਂ ਰਿੱਠਿਆਂ ਤੋਂ ਕਰੇ ਮਿੱਠੇ ਜਿਵੇਂ ਹੰਕਾਰੀਆਂ ਦਾ ਮਾਣ ਮਿਟਾਮ ਦੀ ਏ ਬਾਣੀ ਨੇ ਪੰਜੇ ਤੇ ਪਰਬਤ ਰੋਕ ਦਿੱਤਾ ਨਨਕਾਣਾ ਸਾਹਿਬ ਦੁਨੀਆਂ ਵੇਖਣ ਜਾਣ ਦੀ ਏ ਬਾਣੀ ਗੁਰੂ ਤੇ ਗੁਰੂ ਦਾ ਰੂਪ ਬਾਣੀ ਗੁਰੂ ਤੇ ਗੁਰੂ ਦਾ ਰੂਪ ਬਾਣੀ ਗੁਰੂਆਂ ਦੇ ਉਹ ਫਰਮਾਮ ਦੀ ਏ ਸੁਖਨਾ ਸੁਖੋ ਤੇ ਸੁਖਨਾ ਹੋਏ ਪੂਰੀ ਬਾਣੀ ਸਿੱਧੇ ਦਾ ਰਾਹ ਦਰਸਾਉਣ ਦੀ ਏ ਇਸ ਗੁਰੂ ਦਰਬਾਰ ਚੋਂ ਖਾਲਸਾ ਜੀ ਇਸ ਗੁਰੂ ਦਰਬਾਰ ਚੋਂ ਖਾਲਸਾ ਜੀ ਪੂਰੀ ਸਭਨਾਂ ਦੇ ਦਿਲਾਂ ਦੀ ਆਸ ਹੋਵੇ ਮੋਹੋਂ ਮੰਗੀਆਂ ਦੌਲਤਾਂ ਮਿਲਦੀਆਂ ਨੇ ਗੁਰੂ ਘਰ ਤੇ ਜਿਹਦਾ ਵਿਸ਼ਵਾਸ ਹੋਵੇ ਮੋਹੋਂ ਮੰਗੀਆਂ ਦੌਲਤਾਂ ਮਿਲਦੀਆਂ ਨੇ ਗੁਰੂ ਘਰ ਤੇ ਜਿਹਦਾ ਵਿਸ਼ਵਾਸ ਹੋਵੇ ਜਪਜੀ ਸਾਹਿਬ ਜੀ ਪੜ੍ਹ ਕੇ ਮਨ ਸ਼ੀਤਲ ਹੁੰਦਾ ਸੁੱਕੇ ਸੜੇ ਹਿਰਦੇ ਦੇਂਦੀ ਠਾਰ ਬਾਣੀ ਆਨੰਦ ਸਾਹਿਬ ਜੀ ਦੀ ਬਾਣੀ ਆਨੰਦ ਕਰਦੀ ਆਸਾਂ ਕਰੇ ਪੂਰਨ ਆਸਾ ਵਾਰ ਬਾਣੀ ਚੌਪਾਈ ਜਾਪ ਸਵਈਆਂ ਚੋਂ ਜੋਸ਼ ਮਿਲਦਾ ਲਿਖੀ ਹੱਥੀ ਜੋ ਕਲਗੀ ਧਾਰ ਬਾਣੀ ਬਾਣੀ ਪੜ੍ਹ ਕੇ ਨਾ ਜਮਾਂ ਦਾ ਡਰ ਰਹਿੰਦਾ ਸਵਰਗਪੁਰੀ ਵਿੱਚ ਜਾਣ ਦੀ ਆਸ ਹੋਵੇ ਉੱਥੇ ਰਿੱਧੀਆਂ ਸਿੱਧੀਆਂ ਵਸਦੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਪ੍ਰਕਾਸ਼ ਹੋਵੇ ਮੱਟੂ ਤੇ ਦੋਵਾਂ ਪਰਿਵਾਰਾਂ ਤੇ ਗੁਰੂ ਮਹਾਰਾਜ ਨੇ ਕਰੀ ਕਿਰਪਾ ਸਤਿਗੁਰ ਇਹਨਾਂ ਦੀ ਆਸਾਂ ਪਜਾਈਆਂ ਨੇ ਅਖੰਡ ਪਾਠ ਦੇ ਭੋਗ ਦੀਆਂ ਖੁਸ਼ੀਆਂ ਵਿੱਚ ਅੱਜ ਲੱਗੀਆਂ ਰੌਣ ਸਵਾਈਆਂ ਨੇ ਦੋਵੇਂ ਹੱਥ ਜੋੜ ਕੇ ਅਰਦਾਸ ਕਰੋ ਸਾਰੇ
ਦਾਤਾ ਜੀ ਸਿੱਖਾਂ ਦੀ ਸਫਲ ਕਮਾਈ ਹੋਵੇ ਅਖੰਡ ਪਾਠ ਦੇ ਭੋਰੀ ਖੁਸ਼ੀ ਵਿੱਚ ਆਈਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਇਹ ਸੰਗਤਾਂ ਨੂੰ ਵਧਾਈ ਸੀ ਸੰਗਤਾਂ ਵੱਲੋਂ ਬੇਅੰਤ ਮਾਇਆ ਹੀ ਸੱਚੇ ਪਾਤਸ਼ਾਹ ਨਾਮ ਨੂੰ ਆਪ ਹੀ ਜਾਣਦੇ ਹਨ ਜਿਨ੍ਹਾਂ ਖਿਆਲਾਂ 'ਚ ਮਾਇਸ਼ਿਆ ਨੇ ਭਰਪੂਰ ਕਰਨ ਆ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਹੁਣ ਬੇਨਤੀ ਹੈ ਭਾਈ ਬਲਕਾਰ ਸਿੰਘ ਜੀ ਉਦਮੀ ਢਾਡੀ ਜਥਾ 15 ਮਿੰਟ ਵਾਸਤੇ ਹਾਜ਼ਰੀ ਲਗਵਾਉਣਗੇ ਉਹਨਾਂ ਤੋਂ ਉਪਰੰਤ ਭਾਈ ਮੰਗਲ ਸਿੰਘ ਮਹਿਰਮ ਉਹ ਵੀ ਤਿਆਰ ਹੋ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ
कर दो सतगुर थोड़ा नाम दे हाई है जी कृपा कर दो सतगुर थोड़ा नाम दे हाई है जी कृपा कर दो सतगुर थोड़ा नाम दे हाई है जी सतगुरांदी चरण कमलों की हाजरी भर रही सत्संग जीओ गज वज के बुलाओ फतेह वाहेगुरु जी का खालसा वाहेगुरु जी की फतेह। बड़ी अपार बख्शिश हुई है कि हर साल सलाना समागम महापुरखों के स्थान पर हाजरी भरते हो सिख संगतां के चरणों च बेनती कर जवा एक कोई चीज पेश करनी है ख्याल करियो महापुरखां दी संतां दी हाजरी लग रही है साडे तो पहलों महान ढाडियां ने सेवा कीती संतां वल्लों ढाडी जत्थे नूं प्यार कलिया गया महापुरखां गद्दी नशीन महापुरख संत बाबा महेश चंद्र जी उन्हां वल्लों ढाडी जत्थे नूं 500-500 रुपया प्यार कलिया गया समुचे परिवारां वल्लों मातावां ते भैणां वल्लों वीरां ते बजुर्गां वल्लों बहुत सारा प्यार चंद्रजीत सिंह जी मेरे वीर छोटे प्यार नाल असीं गोल्डी कह दिंदे आ उन्हां वल्लों प्यार महापुरखां दा पोतरा 16वीं वंसा मनवीर सिंह जी उन्हां वल्लों प्यार कलिया गया भाई महेश जी उन्हां वल्लों बहुत सारा प्यार कलिया गया हरप्रीत सिंह जी उन्हां वल्लों बच्चियां वल्लों प्यार कलिया गया आड़तिया साहब दसां कहना कित्थों गल बननी हुण तां आड़त च बहुत गफा आउण डिआ ढाडियां नूं बुलारिआं नूं माण बख्शिआ करो आ डांसरां नूं घटा दो थोड़ा जिहा डांसरां लगियां ना डांसरां भैणां वी रुपये सिटदियां कमा कमा के ढाडी लग जाणा ओह दस वी घुटी जांदियां मरोड़ी जांदियां छड्डो परां ढाडी आ महाराज जी वचन करदे आ छेवें पातशाह मेरे उस्ताद जी बैठे ने ज्ञानी सिंहदेव सिंह जी तड़क साहब जिन्हां को मैं एजुकेशन प्राप्त कीती छेवें पातशाह वचन करते ने संत जन बैठे ने महाराज जी कहते ने जो दवान सजदा दवान ढाडियां का छेवें पातशाह भुंजे बह जाते आगे भुंजे बिच बैठ जाते छेवें पातशाह महाराज जी कहते जिहड़ी संगत ढाडियां नूं माण बख्शू ढाडियां नूं उहनां दा दुख असीं लै जांगे दुख सारा ही छेवें पातशाह वचन करते आ उहनां दा दुख सारा असीं लै जांगे ਵਿੱਚ ਸੰਗਤ ਹਰ ਪ੍ਰਭ ਵਸੇ ਜੀਓ ਸੰਗਤ ਦੇ ਡਾਕਟਰ ਬੈਠੇ ਹੋਣੇ ਆ ਕਿਸੇ ਡਾਕਟਰ ਨੇ ਸਰੀਰ ਨੂੰ ਜਦੋਂ ਦੁੱਖ ਲੱਗਦਾ ਅੱਜ ਤੱਕ ਕਿਸੇ ਡਾਕਟਰ ਨੇ ਕਿਹਾ ਵੀ ਲਿਆ ਭਾਈ ਦੁੱਖ ਤੇਰਾ ਮੇਰੇ ਸਰੀਰ ਨੂੰ ਚਮੇੜ ਦੇ ਮੈਨੂੰ ਲਾ ਦੇ ਕਿਸੇ ਡਾਕਟਰ ਨੇ ਕਿਹਾ ਮੈਡੀਸਨ ਦਊ ਟ੍ਰੀਟਮੈਂਟ ਕਰੂਗਾ ਮੂੰਹ ਢੱਕ ਲਓ ਕਿਤੇ ਬਿਮਾਰੀ ਨਾ ਲੱਗ ਜਾਏ ਪਰ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਲਿਆ ਭਾਈ ਦੁੱਖ ਸਾਨੂੰ ਦਿਓ ਅਸੀਂ ਲਵਾਂਗੇ ਆਪਦਾ ਦੁੱਖ ਸਾਨੂੰ ਦੇ ਦਿਓ ਅਸੀਂ ਲੈ ਲਾਂਗੇ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਦੁੱਖ ਪਰ ਹਰ ਸੁੱਖ ਕਰ ਲੈ ਜੇ ਘਰੇ ਸੁੱਖ ਲੈ ਜਾਓ ਦੁੱਖ ਸਾਨੂੰ ਦੇ ਦਿਓ ਸਾਡੇ ਕੋਲ ਟਾਈਮ ਨਹੀਂ ਵਕਤ ਨਹੀਂ ਬੀਜੀ ਬੜੇ ਆ ਕੰਮ ਬੜੇ ਆ ਆ ਜਿਹੜਾ ਦਸਵੰਧ ਕੱਢਦੇ ਨਾ ਦਸਵੰਧ ਇਹ ਸਹਾਈ ਕਿੱਦਾਂ ਆਉਂਦਾ ਜਦੋਂ ਅਚਨਚੇਤ ਕੋਈ ਹਾਸਦਾ ਹੋ ਜਾਂਦਾ ਬੰਦਾ ਬਚ ਜਾਂਦਾ ਕਹਿ ਦਿੰਦੇ ਵੀ ਰੱਬ ਨੇ ਹੱਥ ਦੇ ਕੇ ਰੱਖ ਲਿਆ ਆਹ ਹੱਥਾਂ ਦੇ ਦਿੱਤੇ ਪੈਸੇ ਬਚਾਉਂਦੇ ਆ ਦਾਨ ਕੀਤਾ ਬਚਦਾ ਬਿਜਲੀ ਦਾ ਸ਼ੋਰਟ ਲੱਗ ਜਾਂਦਾ ਕਹਿ ਦੀਦਾ ਬਚਾ ਲਿਆ ਬਈ ਜਿਹੜਾ ਹੱਥੋਂ ਦਾਨ ਦਿੰਦੇ ਆ ਉਹਦੇ ਨਾਲ ਬੰਦਾ ਬਚਦਾ ਇੱਥੇ ਰਹਿਣਾ ਰੋਣਾ ਹੈ ਨਹੀਂ ਸੰਸਾਰਿਕ ਮੇਲਾ ਰਹਿਣ ਵਾਲੀ ਵਸਤੂ ਹੋਵੇ ਸੰਗਤਾਂ ਕੋ ਕਰੋੜਾਂ ਹੀ ਰੁਪਈਆ ਅਸੀਂ ਮਹਾਰਾਜ ਜੀ ਨੂੰ ਕਹੀਏ ਮਹਾਰਾਜ ਜੀ 10 ਲੱਖ ਲੈ ਲਿਓ ਮੈਨੂੰ ਨਾ ਮਾਰਿਓ ਗਵਾਂਢੀਆਂ ਦਾ ਬੁੜਾ ਵਿਹਲਾ ਬੈਠਾ ਮੰਜੇ ਤੇ ਉਹਨੂੰ ਲੈ ਜਾਓ ਉਹਨੇ ਕਿਹੜਾ ਹਲ ਵਾਹੁਣਾ ਜੇ ਕਿਤੇ ਰਿਸ਼ਵਤ ਚੱਲਦੀ ਹੋਵੇ ਮਲਕਰ ਮੌਤ ਜਦ ਆਪਸੀ
ਸਭ ਦਰਵਾਜ਼ੇ ਭਾਨਾ ਤਿੰਨਾਂ ਪਿਆਰੇ ਭਾਈਆਂ ਅੱਗੇ ਦਿੱਤਾ ਬੰਨ ਮਰੇ ਹੋਏ ਨੂੰ ਗੰਢਾਂ ਰਹੀ ਜਾਂਦੇ ਆ ਬਈ ਮਰਿਆ ਹੋਇਆ ਖਿਸਕ ਚੱਲਿਆ ਵਿਚਾਰਾ ਕਿਤੇ ਉਹਨੇ ਕੀ ਉੱਠਣਾ ਮਲਕਲ ਮੌਤ ਜਦ ਆਪਸੀ ਸਭ ਦਰਵਾਜ਼ੇ ਭਾਨਾ ਤਿੰਨਾਂ ਪਿਆਰੇ ਭਾਈਆਂ ਅੱਗੇ ਦਿੱਤਾ ਬੰਨ ਉਹ ਬੰਦਾ ਚੱਲਿਆ ਚੌਂ ਜਾਣਿਆਂ ਦੇ ਕੰਨ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰ ਗਏ ਆਵੇ ਕੰਮ ਦੁਨੀਆਂ ਦੀ ਸੇਵਾ ਕਰਿਆ ਕਰੋ ਵਿੱਚ ਦੁਨੀਆਂ ਸੇਵ ਕਮਾਈਆ ਤਾਂ ਦਰ ਗਏ ਵੈਸਣ ਪਾਈਆ ਕੋਈ ਕੋਈ ਮਾਂ ਸੰਤ ਨੂੰ ਜਨਮ ਦਿੰਦੀ ਆ ਇੱਕੋ ਹੀ ਚੀਜ਼ ਕਹਿਣੀ ਆ ਸੰਤਾਂ ਵੱਲੋਂ ਬਹੁਤ ਸਾਰਾ ਪਿਆਰ ਭਾਗ ਹੋਆ ਗੁਰ ਸੰਤ ਮਿਲਾਇਆ ਕਰੋੜਾਂ ਦੀ ਆਬਾਦੀ ਆ ਕਰੋੜਾਂ ਦੀ ਤੇ ਕਰੋੜਾਂ ਦੀ ਆਬਾਦੀ ਵਿੱਚ ਕੋਈ ਕੋਈ ਸੰਤ ਬਣਦਾ ਕੋਈ ਕੋਈ ਮਾਂ ਸੰਤ ਨੂੰ ਜਨਮ ਦਿੰਦੀ ਕੋਈ ਕੋਈ ਮਾਂ ਯੋਧੇ ਨੂੰ ਜਨਮ ਦਿੰਦੀ ਕੋਈ ਕੋਈ ਮਾਂ ਸੂਰਮੇ ਨੂੰ ਜਨਮ ਦਿੰਦੀ ਕੋਈ ਕੋਈ ਸੱਪ ਹੁੰਦਾ ਜਿਹਦੇ ਸਿਰ ਦੇ ਵਿੱਚ ਮਣੀ ਹੁੰਦੀ ਆ ਤੇ ਕੋਈ ਕੋਈ ਮਿਰਗ ਹੁੰਦਾ ਜਿਹਦੇ ਪੇਟ ਦੇ ਵਿੱਚ ਕਸਤੂਰੀ ਹੁੰਦੀ ਆ ਕੋਈ ਕੋਈ ਇਨਸਾਨ ਹੁੰਦਾ ਜਿਹੜਾ ਕਿਸੇ ਲਈ ਜ਼ਿੰਦਗੀ ਜੀ ਕੇ ਜਾਂਦਾ ਜਿਹੜਾ ਇਨਸਾਨ ਕਿਸੇ ਲਈ ਜ਼ਿੰਦਗੀ ਜੀ ਕੇ ਜਾਂਦਾ ਉਹਦਾ ਨਾਂ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਂਦਾ ਇਹ ਵੱਡੀਆਂ ਪਾਕਾਂ ਦੀ ਨਿਸ਼ਾਨੀ ਆ ਜਿਹੜੀਆਂ ਰੂਹਾਂ ਨੂੰ ਸੰਤ ਮਿਲਦੇ ਆ ਸੰਤਾਂ ਦੀ ਬੰਦਗੀ ਸੰਗਤਾਂ ਵਾਸਤੇ ਹੁੰਦੀ ਆ ਇੱਕ ਸੰਤ ਨੂੰ 100 ਸੰਤ ਦੀ ਪਾਵਰ ਮਿਲਦੀ ਆ ਇੱਕ ਸੰਤ ਨੂੰ 100 ਸੰਤ ਦੀ ਪਾਵਰ ਮਿਲਦੀ ਆ ਫਿਰ ਉਹ ਸੰਤ ਬਣਦਾ ਭਾਗ ਹੋਆ ਗੁਰ ਸੰਤ ਮਿਲਾਇਆ ਇਹ ਬਲਹਾਰੀ ਰੂਹ ਆ ਔਰ ਵਿਦਵਾਨ ਫਿਲਾਸਫਰ ਇਹਦੀਆਂ ਕਥਾ ਕਹਾਣੀਆਂ ਗਾਉਂਦੇ ਗਾਉਂਦੇ ਚਲੇ ਗਏ ਇਹਦਾ ਅੰਤ ਨਹੀਂ ਪਾਇਆ ਜਾਂਦਾ ਇਹ ਬੇਅੰਤ ਆ ਇਹ ਬੇਅੰਤ ਰੂਹ ਆ ਇਹਦਾ ਅੰਤ ਨਹੀਂ ਪਾਇਆ ਜਾਂਦਾ ਵਿਗਿਆਨੀ ਅੱਜ ਖੋਜ ਕਰ ਰਹੇ ਆ ਸਾਇੰਸਦਾਨੀ ਖੋਜ ਕਰ ਰਹੇ ਆ ਅੱਜ ਤੱਕ ਪਰਮੇਸ਼ਰ ਦੀ ਹੋਂਦ ਤੱਕ ਨਹੀਂ ਪਹੁੰਚ ਸਕੇ ਕਿ ਪਰਮੇਸ਼ਰ ਵਸਦਾ ਕਿੱਥੇ ਪਰਮੇਸ਼ਰ ਹੈ ਕਿੱਥੇ ਪਰਮੇਸ਼ਰ ਕਿਰਪਾ ਕਿਵੇਂ ਕਰਦਾ ਕਰੋਪੀ ਕਿਵੇਂ ਕਰਦਾ ਜੇ ਕਿਰਪਾ ਕਰ ਦੇਵੇ ਤੇ ਅੱਖ ਦੀ ਪਲਕ ਨਹੀਂ ਝਮਕਣ ਦਿੰਦਾ ਜੇ ਕਰੋਪੀ ਕਰ ਦੇਵੇ ਚੰਗੇ ਭਰੇ ਨੂੰ ਮੰਗਣ ਲਾ ਦਿੰਦਾ ਚੰਗੇ ਭਰੇ ਨੂੰ ਮੰਗਣ ਜੇ ਕਰੋਪੀ ਕਰਦੇ ਸਮਰੱਥ ਗੁਰੂ ਸਿਰ ਹੱਥ ਧਰਿਓ ਪਤਾ ਨਹੀਂ ਹੁਣ ਹੱਥ ਕਿਹਦੇ ਤੇ ਰੱਖਣਾ ਮੇਵਾਂ ਵਾਲੇ ਸੰਤ ਬੈਠੇ ਆ ਬਹੁਤ ਸਟੇਜਾਂ ਤੇ ਅਸੀਂ ਇਕੱਠੇ ਹੋਏ ਆ ਬਹੁਤ ਵਿਦਵਾਨ ਨੇ ਫਿਲਾਸਫਰ ਨੇ ਮਹਾਂਪੁਰਖ ਬੈਠੇ ਨੇ ਗੱਦੀ ਨਸ਼ੀਨ ਮਹਾਂਪੁਰਖ ਔਰ ਗੁਰੂ ਖਾਲਸਾ ਜੀ ਸਾਰੀ ਸੰਤ ਮੰਡਲੀ ਬੈਠੀ ਆ ਔਰ ਕਵੀ ਨੇ ਦੋ ਪੰਕਤੀਆਂ ਲਿਖੀਆਂ ਸੁਹਾਗ ਬਣ ਕੇ ਸਜਿਆ ਵਿਰਾਗ ਬਣ ਕੇ ਰੋਇਆ ਸੰਗੀਤ ਬਣ ਕੇ ਖੇੜਿਆ ਪ੍ਰੀਤ ਬਣ ਕੇ ਲੜਿਆ ਵਿਯੋਗ ਬਣ ਕੇ ਰੁੱਠਾ ਸੰਯੋਗ ਬਣ ਕੇ ਜੁੜਿਆ ਫੁੱਲ ਬਣ ਕੇ ਟਹਿਕਿਆ ਸੁਗੰਧ ਬਣ ਕੇ ਮਹਿਕਿਆ ਤਾਰ ਬਣ ਕੇ ਟਣਕਿਆ ਛਣਕਾਰ ਬਣ ਕੇ ਛਣਕਿਆ ਸਾਜ਼ ਬਣ ਕੇ ਵੱਜਿਆ ਤਾਲ ਬਣ ਕੇ ਨੱਚਿਆ ਬੁਲਬੁਲ ਬਣ ਕੇ ਕੁੱਦਿਆ ਕੋਇਲ ਬਣ ਕੇ ਕੁੱਕਿਆ ਜੋਬਨ ਵਿੱਚੋਂ ਲੱਜਿਆ ਜਵਾਨੀ ਵਿੱਚੋਂ ਹੱਸਿਆ ਨੈਣਾ ਰਾਹੀਂ ਵਗਿਆ ਦਿਲਾਂ ਤੇ ਜਾ ਕੇ ਬੱਜਿਆ ਆਪੇ ਨੂੰ ਆਪਾਂ ਸੰਜਦਾ ਦਿਲਾਂ ਦੇ ਖੇਤ ਪਿੰਜਦਾ ਪੀੜਾਂ ਬਣ ਕੇ ਚਸਕਿਆ ਤੇ ਰੂਹਾਂ ਵਿੱਚੋਂ ਰਸਕਿਆ ਤੂੰ ਯਾਰਾਂ ਚੋਂ ਦਿਲਦਾਰਾਂ ਚੋਂ ਤੂੰ ਸੱਚ ਦੀਆਂ ਗਲਜਾਰਾਂ ਚੋਂ ਤੂੰ ਦੋਸਤ ਚੋਂ ਤੂੰ ਦੁਸ਼ਮਣ ਚੋਂ ਤੂੰ ਪੱਤਝੜ ਚੋਂ ਤੂੰ ਸ਼ਬਨਮ ਚੋਂ ਤੂੰ ਸੰਗਤ ਚੋਂ ਤੂੰ ਪੰਗਤ ਚੋਂ ਤੂੰ ਰੀਤਾਂ ਚੋਂ ਤੂੰ ਢੰਗਤ ਚੋਂ ਤੂੰ ਸੱਚ ਮਜੀਠੀ ਰੰਗਤ ਚੋਂ ਤੂੰ ਰਾਗਾਂ ਚੋਂ ਤੂੰ ਨਾਗਾਂ ਚੋਂ ਤੂੰ ਲੇਖਾਂ ਚੋਂ ਤੂੰ ਭਾਗਾਂ ਚੋਂ ਤੂੰ ਖੇਤਾਂ ਚੋਂ ਤੂੰ ਪ੍ਰੇਤਾਂ ਚੋਂ ਤੂੰ ਪਿੰਡਾਂ ਚੋਂ ਤੂੰ ਖੂਹਾਂ ਚੋਂ ਤੂੰ ਚੰਗ ਸਿਆਲੀ ਜੂਹਾਂ ਚੋਂ ਤੂੰ ਕੰਧਾਂ ਚੋਂ ਤੂੰ ਕੌਲਿਆਂ ਚੋਂ ਤੂੰ ਸੁੱਕਿਆਂ ਚੋਂ ਤੂੰ ਮੌਲਿਆਂ ਚੋਂ ਤੂੰ ਸੂਟਾਂ ਚੋਂ ਤੂੰ ਬੂਟਾਂ ਚੋਂ ਤੂੰ ਬੱਚਿਆਂ ਚੋਂ ਰੰਗਰੂਟਾਂ ਚੋਂ ਰਹਿਤਾਂ ਚੋਂ ਬਹਿਤਾਂ ਚੋਂ ਰਾਗਾਂ ਚੋਂ ਰੰਗਾਂ ਚੋਂ ਤੂੰ ਅੱਕ ਧੂਰੇ ਭੰਗਾਂ ਚੋਂ ਬੋਤਲ ਚੋਂ ਪਿਆਲੇ ਚੋਂ ਮਸਤੀ ਦੇ ਮਤਵਾਲੇ ਚੋਂ ਤਾਰਾਂ ਚੋਂ ਤੰਦਾਂ ਚੋਂ ਰਸ ਭਰੇ ਨਸ਼ੀਲੇ ਦੰਦਾਂ ਚੋਂ ਤਾਨਾਂ ਚੋਂ ਛਾਨਾਂ ਚੋਂ ਜਜਮਾਨਾਂ ਚੋਂ ਮਹਿਮਾਨਾਂ ਚੋਂ ਰਿੱਖੀਆਂ ਚੋਂ ਰਹਿਮਾਨਾਂ ਚੋਂ ਤੀਰਾਂ ਚੋਂ ਕਿਰਪਾਨਾਂ ਚੋਂ ਪ੍ਰੀਤਾਂ ਚੋਂ ਸੰਗੀਤਾਂ ਚੋਂ ਮੰਦਰਾਂ ਚੋਂ ਮਸੀਤਾਂ ਚੋਂ ਪੱਤਿਆਂ ਚੋਂ ਫੁੱਲਾਂ ਚੋਂ ਰਸ ਪੈਨੇ ਕੋਮਲ ਬੁੱਲਾਂ ਚੋਂ ਕਲੀਆਂ ਚੋਂ ਗਲਜਾਰਾਂ ਚੋਂ ਗਿੱਲਿਆਂ ਚੋਂ ਪਿਆਰਾਂ ਚੋਂ ਸ਼ਾਹਾਂ ਚੋਂ ਸਵਾਰਾਂ ਚੋਂ ਖੰਡੇ ਦੀਆਂ ਤਿੱਖੀਆਂ ਧਾਰਾਂ ਚੋਂ ਬਿਰਹੋਂ ਭਰੇ ਪਿਆਰਾਂ ਚੋਂ ਨੈਣਾਂ ਦੀਆਂ ਤੇਜ਼ ਕਟਾਰਾਂ ਚੋਂ ਮਹਿਖਾਨੇ ਚੋਂ ਪੈਮਾਨੇ ਚੋਂ ਸ਼ਰਮਾਨੇ ਚੋਂ ਸ਼ੁਕਰਾਨੇ ਚੋਂ ਦਿਲਬਰ ਦੀਆਂ ਦਿਲੀ ਤਰਾਨਾਂ ਚੋਂ ਅਰਮਾਨਾਂ ਚੋਂ ਅੜਸਾਨਾਂ ਚੋਂ ਜਿਮੀਆਂ ਚੋਂ ਸਮਾਨਾਂ ਚੋਂ ਜੰਗਲਾਂ ਚੋਂ ਬੀਆਬਾਨਾਂ ਚੋਂ ਮਹਿਫਲ ਦੇ ਮਹਿਖਾਨੇ ਚੋਂ ਸੰਗਮ ਚੋਂ ਵਰਾਨੇ ਚੋਂ ਤੂੰ ਯਾਰ ਹੈ ਸ਼ੁਕਰਾਨੇ ਚੋਂ ਵਿਛਣਾ ਚੋਂ ਕ੍ਰਿਸ਼ਨਾ ਚੋਂ ਸਬਰਾਂ ਚੋਂ ਤ੍ਰਿਸ਼ਨਾ ਚੋਂ ਗੁੱਸਿਆਂ ਚੋਂ ਗਿੱਲੀਆਂ ਚੋਂ ਕੱਚੀਆਂ ਚੋਂ ਪਿੱਲੀਆਂ ਚੋਂ ਵਿਛੜ ਵਿਛੜ ਮਿਲਿਆਂ ਚੋਂ ਰੋਗਾਂ ਚੋਂ ਸੋਗਾਂ ਚੋਂ ਦਾਸਾਂ ਚੋਂ ਭੋਗਾਂ ਚੋਂ ਰਾਹਾਂ ਚੋਂ ਦਰਿਆਵਾਂ ਚੋਂ ਭੈਣਾਂ ਚੋਂ ਮਾਵਾਂ ਚੋਂ ਮਿੱਤਾਂ ਚੋਂ ਭਰਾਵਾਂ ਚੋਂ ਸੇਵਾ ਦੀਆਂ ਠੰਡੀਆਂ ਛਾਵਾਂ ਚੋਂ ਯੁੱਧਾਂ ਚੋਂ ਜੰਗਾਂ ਚੋਂ ਸ਼ਰਮਾਂ ਚੋਂ ਸੰਗਾਂ ਚੋਂ ਕਿਤੇ ਲਾਲ ਛਣਕਦੀਆਂ ਵੰਗਾਂ ਚੋਂ ਖੰਡਾਂ ਚੋਂ ਬ੍ਰਹਿਮੰਡਾਂ ਚੋਂ ਨਾਦਾਂ ਚੋਂ ਸਵਾਦਾਂ ਚੋਂ ਚੋਰਾਂ ਚੋਂ ਯਾਰਾਂ ਚੋਂ ਸੱਚਿਆਂ ਚੋਂ ਕੜਿਆਰਾਂ ਚੋਂ ਸੋਚਾਂ ਚੋਂ ਵਿਚਾਰਾਂ ਚੋਂ ਪ੍ਰੀਤਮ ਦੇ ਕੌਲ ਕਰਾਰਾਂ ਚੋਂ ਆਰੇ ਦੀਆਂ ਤਿੱਖੀਆਂ ਦੰਦਿਆਂ ਚੋਂ ਰੰਬੀਆਂ ਦੀਆਂ ਤਿੱਖੀਆਂ ਧਾਰਾਂ ਚੋਂ ਚਮਕੌਰ ਗੜੀ ਦੀਆਂ ਜੂਹਾਂ ਚੋਂ ਸਰਹੰਦ ਦੀਆਂ ਦੀਵਾਰਾਂ ਚੋਂ ਤੂੰ ਸੰਤ ਹੈ
महंत है बेअंत है भगवंत है बलहारी कुदरत वसिया तेरा अंत न जाई लखिया ए बलहारी डूआ किसे किसे दे कृपा कर दी संतां दे चरणां च दो पंक्तियां कहण लगा ढाडी यथा मेरे भैन जी हुरां वल्लों बहुत सारा प्यार सरजीत सिंह जी मटू समुचे परिवारां वल्लों बहुत सारा प्यार प्यार कलिया गया मटू परिवार दे बहुत स्टेजां मैं लाइयां उन्हां वल्लों बहुत सारा प्यार मेरिया मातावां ते भैणां वल्लों वीरां दे बजुर्गां वल्लों उस्तादां दी दुनिया विचों बैठे उस्तादां वल्लों बहुत सारा प्यार ढाडी यथा ज्ञानी मंगल सिंह जी महाराज उन्हां वल्लों हरपाल सिंह जी उन्हां वल्लों संत मंडली वल्लों बहुत सारा प्यार आया आओ गुरु खालसा जी संतां दे चरणां च संतां दी उस्तद ढाडी यथा कह रहा प्यार ना सरवन हे इंज
ਜਦੋਂ ਤਹਿਰ ਦੀ ਬਲੀ ਬੇ ਦੋਸ਼ੇ ਝਾੜੇ ਜਾਂਦੇ ਨੇ ਫੁੱਲ ਮੰਦੋੜੇ ਜਾਂਦੇ ਬਾਗ ਝਾੜੇ ਜਾਂਦੇ ਨੇ ਫੁੱਲ ਮੰਦੋੜੇ ਜਾਂਦੇ ਬਾਗ ਝਾੜੇ ਜਾਂਦੇ ਨੇ ਧਰਮਾਲੀ ਦਾ ਆ ਕੇ ਧਰਮਾਲੀ ਦਾ ਰੂਪ ਵਟਾਉਣਾ ਪੈਂਦਾ ਸੰਤਾਂ ਨੂੰ ਸੰਗਤ ਵੱਲੋਂ ਬਹੁਤ ਸਾਰਾ ਪਿਆਰ ਅੱਜ ਜਿੰਨੀਆਂ ਵੀ ਸੰਗਤਾਂ ਨੇ ਸੀਸਾਂ ਕੱਲੀਆਂ ਇਹ ਜ਼ਿੰਦਗੀ ਦੇ ਨਾਲ ਜਾਂਦੀਆਂ ਸੰਗਤਾਂ ਦੀ ਅਰਦਾਸ ਬੰਦੇ ਨੂੰ ਦੁੱਖਾਂ ਦਲਿੱਦਰਾਂ ਤੋਂ ਦੂਰ ਕਰ ਦਿੰਦੀ ਆ ਸੰਤ ਮੰਡਲੀ ਵੱਲੋਂ ਬਹੁਤ ਸਾਰਾ ਪਿਆਰ ਆਇਆ ਸੰਤਾਂ ਵੱਲੋਂ ਭਾਈ ਸਾਡੇ ਭਾਈ ਪਰਿਵਾਰ ਵੱਲੋਂ ਔਰ ਮੇਰੇ ਵੀਰ ਕਮਲ ਭਾਜੀ ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ ਕਦੀ ਅੱਖਾਂ ਨੇ ਕਿਹਾ ਸੀ ਰੱਜ ਗਈਆਂ ਹੁਣ ਨੀ ਕਿਸੇ ਨੂੰ ਦੇਖਣਾ ਇਹ ਕਹਿੰਦੀਆਂ ਵੇਖੀ ਚੱਲੀਏ ਦੁਨੀਆਂ ਦਾ ਜਲਬਾ ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ ਨੱਕ ਨ ਰੱਜਾ ਬਾਸਲਾ ਦੁਰਗੰਧ ਸਵਾਸੈ ਸਾਦੀ ਜੀਬ ਨ ਰੱਜੀਆਂ ਕਰ ਭੋਗ ਬਲਾਸੇ ਪੀਰ ਮਰੀਡਾ ਪਰ ਹੜੀ ਸੱਚੀ ਰਹਿ ਰਾਸੇ ਆੜਤੀਆ ਸਾਹਿਬ ਵੱਲੋਂ ਬਹੁਤ ਸਾਰਾ ਪਿਆਰ ਕਿਉਂਕਿ ਮੇਰਾ ਇਹਨਾਂ ਨਾਲ ਬਹੁਤ ਪਿਆਰ ਆ ਬੜੀਆਂ ਸਟੇਜਾਂ ਇਹਨਾਂ ਦੇ ਪਰਿਵਾਰ ਚ ਲਾਈਆਂ ਬਹੁਤ ਮਾਣ ਬਖਸ਼ਦੇ ਆ ਸਤਿਗੁਰੂ ਇਹਨਾਂ ਨੂੰ ਤਰੱਕੀ ਬਖਸ਼ਣ ਕਮਾ ਕਰਾ ਸਤਿਗੁਰੂ ਵਾਧਾ ਕਰਨ ਦਾਸ ਦਾ ਐਡਰੈਸ ਗਿਆਨੀ ਬਲਕਾਰ ਸਿੰਘ ਜੀ ਉਦਮੀ 98 55 15 375 ਲਾਈਵ ਚੱਲਦਾ ਤੇ ਸੰਗਤਾਂ ਦਾ ਫੋਨ ਆਇਆ ਸੀ ਵੀ ਉਦਮੀ ਆਪਦਾ ਨੰਬਰ ਬੋਲ ਦੇ ਵਿਦੇਸ਼ ਵਿੱਚ ਚੱਲਣ ਡਿਆ ਪ੍ਰੋਗਰਾਮ ਦੁਬਾਰਾ ਫਿਰ ਰਿਪੀਟ ਕਰ ਦੇਣਾ 98 55 15 375 ਔਰ ਮੇਰੀ ਬੱਚਿਆਂ ਵੱਲੋਂ ਬਹੁਤ ਸਾਰਾ ਪਿਆਰ ਆਇਆ ਮੇਰੀ ਭਤੀਜੀ ਆ ਇਹਨਾਂ ਵੱਲੋਂ ਬਹੁਤ ਸਾਰਾ ਪਿਆਰ ਆਇਆ ਸਾਰੀ ਸੰਗਤ ਵੱਲੋਂ ਬਹੁਤ ਸਾਰਾ ਪਿਆਰ ਆਉਣ ਵਾਲਾ ਪ੍ਰੋਗਰਾਮ ਸਟੇਜ ਦੇ ਸੰਚਾਲਕ ਗੁਰਜੀਤ ਸਿੰਘ ਜੀ ਇਹ ਛੋਟਾ ਹਰਪਾਲ ਸਿੰਘ ਜੀ ਦਾ ਭਜੰਗੀ ਮੇਰਾ ਭਤੀਜਾ ਬਹੁਤ ਵਧੀਆ ਸਟੇਜ ਸੰਚਾਲਕ ਨੇ ਅਗਲਾ ਪ੍ਰੋਗਰਾਮ ਲਾਂਚ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਢਾਡੀ ਬਲਕਾਰ ਸਿੰਘ ਉਦਮੀ ਸੋ ਹੁਣ ਬੇਨਤੀ ਕਰਾਂ ਭਾਈ ਮੰਗਲ ਸਿੰਘ ਮਹਿਰਮ 15 ਮਿੰਟ ਵਾਸਤੇ ਹਾਜ਼ਰੀ ਲਗਵਾਉਣਗੇ ਉਹਨਾਂ ਤੋਂ ਬਾਅਦ ਕੁਛ ਜਥਾ ਭਾਈ ਹਰਪਾਲ ਸਿੰਘ ਸੇਵਕ ਉਹ ਵੀ ਹਾਜ਼ਰੀ ਲਗਵਾਏਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਵਾਹਿਗੁਰੂ ਜੀ
ਸਤਨਾਮ ਸ਼੍ਰੀ ਵਾਹਿਗੁਰੂ ਜੀ Thank you.
ਬਾਤ ਹੈ ਕੋਟ ਅਪਰਾਧੀ ਤਰਿਆ ਰੇ ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾ ਸੁਣਾ ਪਰਿਆ ਰੇ ਤੀਨੇ ਤਾਪਨਵਾਰ ਨਹਾਰਾ ਦੁੱਖ ਹੰਤਾ ਸੁਖਰਾਸ ਤਾਂ ਕੋ ਵਿਗੜਨਾ ਕਉ ਲਾਗੈ ਜਾ ਕੀ ਪ੍ਰਭ ਆਗੇ ਅਰਦਾਸ ਦੀਨਾਂ ਦੇ ਪ੍ਰਤਪਾਲਕ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਜਿਨ੍ਹਾਂ ਨੇ 22 ਗੱਦੀਆਂ ਦੀ ਸਾਜਨਾ ਕੀਤੀ 22 ਗੁਰਸਿੱਖਾਂ ਦੀ ਸਾਜਨਾ ਕੀਤੀ ਉਸ ਗੱਦੀਆਂ ਦੇ ਵਿੱਚੋਂ ਗੱਦੀ ਦੇ ਵਾਰਸ ਜਿਨ੍ਹਾਂ ਦੇ ਤੁਸੀਂ ਅਸਥਾਨਾਂ ਤੇ ਬੈਠੇ ਹੋ ਭਾਈ ਸੁਧਾਰਨ ਜੀ ਔਰ ਉਹਨਾਂ ਦੇ ਪੁੱਤਰ ਦਰਮਾਨਾ ਦਰਗਾਹ ਦੇ ਵਿੱਚ ਸਮੂਹ ਸਖ ਸੰਗਤਾਂ ਸੰਤ ਮਹਾਂਪੁਰਖ ਜਿੰਨੇ ਵੀ ਬਿਰਾਜਮਾਨ ਹੋ ਸਾਰਿਆਂ ਵੱਲੋਂ ਆਓ ਸਭ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਦਾਸ ਦੀ ਫਤਿਹ ਪ੍ਰਵਾਨ ਕਰਿਓ ਦੋਵੇਂ ਹੱਥ ਜੋੜ ਕੇ ਮਨ ਬਿਰਤੀਆਂ ਇਕਾਗਰ ਕਰਿਓ ਜੀ ਗੁਰਬਾਣੀ ਦਾ ਇੱਕ ਸ਼ਬਦ ਹੈ ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਜੀ ਬਾਈ ਇੱਕ ਜਗ੍ਹਾ ਮਹਾਰਾਜ ਕਹਿੰਦੇ ਨੇ ਕਹਿੰਦੇ ਜੇ ਯੁਗ ਚਾਰੇ ਆਰ ਜਾ ਹੋਰ ਤੋਂ ਸੁਣੀ ਹੋਏ ਨਵਾਂ ਖੰਡਾਂ ਬਚਾਣੀਆਂ ਨਾਲ ਚੱਲੇ ਸਭ ਕੋਏ ਚੰਗਾ ਨਾਮ ਖਾਇਕਾ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ ਜੇ ਗੁਰੂ ਦੀ ਨਦਰ ਸਵੱਲੀ ਹੈ ਤਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਗੁਰੂ ਦੀ ਨਦਰ ਸਵੱਲੀ ਨਹੀਂ ਭਾਵੇਂ ਜਿੱਡਾ ਮਰਜ਼ੀ ਵੱਡਾ ਨਾਂ ਰਖਾ ਲਓ ਫਿਰ ਕੋਈ ਬਾਤ ਵੀ ਨਹੀਂ ਪੁੱਛਦਾ ਇਹ ਗੁਰੂ ਦੀ ਕਿਰਪਾ ਹੈ ਆਓ ਸਭ ਤੋਂ ਪਹਿਲਾਂ ਫਤਿਹ ਦੀ ਪ੍ਰਵਾਨਗੀ ਦਿਓ ਗੱਜ ਬੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਉਪਰਾਂ ਪਹਿਲਾਂ ਤੁਸਾਂ ਨੇ ਜਥਿਆਂ ਕੋਲੋਂ ਇਤਿਹਾਸ ਹਰਮਨ ਕੀਤਾ ਹੈ ਆਪੋ ਆਪਣੇ ਹਿਸਾਬ ਦੇ ਨਾਲ ਜਿੰਨੀ ਕੋਈ ਗੁਰੂ ਨੇ ਮਤ ਬਖਸ਼ੀ ਕੀਤੀ ਹੈ ਉਸ ਦੇ ਅਨੁਸਾਰ ਜਥਿਆਂ ਨੇ ਗੁਰਮਤ ਦੀ ਸੇਵਾ ਕੀਤੀ ਹੈ ਆਓ ਬਹੁਤਾ ਸਮਾਂ ਨਹੀਂ ਮੈਂ 2 ਦੀ ਪੁਆਇੰਟ ਲੈਕਚਰ ਕਹਿ ਕੇ ਇੱਕ ਮਹਾਂਪੁਰਖਾਂ ਦੇ ਪ੍ਰਥਾ ਇਸ ਸਥਾਨ ਦੇ ਬਾਬਤ ਰਾਤ ਮੈਂ ਚੀਜ਼ ਲਿਖੀ ਹੈ ਉਹ ਚੀਜ਼ ਤੁਹਾਡੇ ਸਾਹਮਣੇ ਬਿਆਨ ਕਰਨ ਲੱਗੇ ਮੇਰੇ ਉਸਤਾਦ ਜੀ ਕਿਆ ਕਰਦੇ ਹੁੰਦੇ ਸੀ ਗਿਆਨੀ ਸੁਖਦੇਵ ਸਿੰਘ ਢੱਕ ਸਾਹਿਬ ਜਿਨ੍ਹਾਂ ਕੋਲ ਦਾਸ ਨੇ ਇਹ ਪਾਠ ਦੀ ਵਿਦਿਆ ਹਾਸਲ ਕੀਤੀ ਹੈ ਔਰ ਢਾਡੀ ਕਲਾ ਦੀ ਵਿਦਿਆ ਪੰਦੇ ਸਰਮੌਰ ਇੰਟਰਨੈਸ਼ਨਲ ਗੋਲਡ ਮੈਡਲ ਢਾਡੀ ਜਿੱਥਾ ਭਾਈ ਜਰਨੈਲ ਸਿੰਘ ਤੂਫਾਨ ਸਾਹਿਬ ਉਹਨਾਂ ਦੇ ਕੋਲੋਂ ਸ਼ਰਮਨ ਕੀਤੀ ਹੈ ਉਹ ਕਹਿੰਦੇ ਹੁੰਦੇ ਸੀ ਕਿ ਜਿਹਦਾ ਵਿਆਹ ਹੋਵੇ ਨਾ ਘੋੜੀਆਂ ਉਹਦੀਆਂ ਗਾਉਣੀਆਂ ਚੰਗੀਆਂ ਲੱਗਦੀਆਂ ਨੇ ਆਹ ਜਿਹਦੇ ਆਪਾਂ ਸਥਾਨ ਤੇ ਬੈਠੇ ਹਾਂ ਉਹਨੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹੋਏ ਉਸ ਸਥਾਨ ਦੀ ਮੈਂ ਗੱਲ ਕਰਨ ਲੱਗੇ ਧੰਨ ਗੁਰੂ ਅਮਰਦਾਸ ਕੇ ਪਾਤਸ਼ਾਹ ਮਹਾਰਾਜ ਔਰ ਯਾਦ ਰੱਖਿਓ ਭਲੇ ਅਮਰਦਾਸ ਗੁਰ ਤੇਰੇ ਤੇਰੀ ਉਪਮਾ ਤੋਹ ਬਣਿਆ ਵਾ ਉਹ ਦਰਬਾਰ ਦੇ ਆਪਾਂ ਗੱਲ ਕਰਨ ਲੱਗੇ ਹਾਂ ਕਿਉਂਕਿ ਪਿਆਰੇ ਮਹਾਂਪੁਰਖਾਂ ਦੀ ਮੰਡਲੀ 'ਚ ਬੈਠੇ ਹੋ ਬਹੁਤ ਹੀ ਸਤਿਕਾਰ ਅਤਿ ਮਾਨ ਯੋਗ ਭਾਈ ਰਕੇਸ਼ ਚੰਦਰ ਜੀ ਸੂ ਭਾਈ ਪਰਿਵਾਰ ਜਿਨ੍ਹਾਂ ਉੱਤੇ ਮਹਾਰਾਜ ਦੀ ਬਖਸ਼ਿਸ਼ ਹੈ ਕਿਉਂਕਿ ਪਿਆਰੋ ਜਿਹੜੀ ਇਹ ਡਿਊਟੀ ਹੈ ਨਾ ਇਹ ਡਿਊਟੀ ਵੀ ਭਾਗਾਂ ਤੋਂ ਬਗੈਰ ਨਹੀਂ ਮਿਲਿਆ ਕਰਦੀ ਦੁਨੀਆਂ ਬਥੇਰੀ ਤੁਰੀ ਫਿਰਦੀ ਹੈ ਇਹ ਸੇਵਾ ਹਰ ਇੱਕ ਬੰਦੇ ਨੂੰ ਨਹੀਂ ਮਿਲ ਸਕਦੀ ਪਰ ਜਿਹਦੇ ਉੱਤੇ ਗੁਰੂ ਦੀ ਨਜ਼ਰ ਸਵਾਲੀ ਹੋਵੇ ਉਹਨੂੰ ਇਹ ਕਿਰਪਾ ਮਿਲ ਸਕਦੀ ਹੈ ਪੂਰਾ ਭਾਈ ਪਰਿਵਾਰ ਬਹੁਤ ਲੰਮੇ ਸਮੇਂ ਤੋਂ ਇਸ ਗੱਦੀ ਦੀ ਸੇਵਾ ਕਰ ਰਿਹਾ ਹੈ ਬਹੁਤ ਹੀ ਸਤਿਕਾਰਯੋਗ ਭਾਈ ਮਹੇਸ਼ ਚੰਦਰ ਜੀ ਉਹਨਾਂ ਦੇ ਵੱਲੋਂ ਹੁਕਮ ਹੋਇਆ ਸੀ ਮਹੀਨਾ ਪਹਿਲਾਂ ਕਿ ਤੁਸਾਂ ਨੇ ਸੇਵਾ ਨੂੰ ਨਿਭਾਉਣੀ ਹੈ ਔਰ ਉਹਨਾਂ ਵੱਲੋਂ ਹੁਕਮ ਵੀ ਹੋਇਆ ਸੀ ਕਿ ਇਸ ਸਥਾਨ ਦੇ ਵਾਪਸ 'ਚ ਲਿਖ ਕੇ ਲੈ ਕੇ ਆਇਓ ਉਹਨਾਂ ਦੇ ਵੱਲੋਂ ਬੇਅੰਤ ਮਾਣ ਸਤਿਕਾਰ ਆਇਆ ਭਾਈ ਅਸ਼ੋਕ ਚੰਦਰ ਜੀ ਉਹਨਾਂ ਦੇ ਵੱਲੋਂ 100 ਲੱਖ ਦੰਬੜਾ ਭਾਈ ਨਰੇਸ਼ ਚੰਦਰ ਜੀ ਉਹਨਾਂ ਦੇ ਵੱਲੋਂ ਭਾਈ ਜਗਦੀਪ ਸਿੰਘ ਜੀ ਉਹਨਾਂ ਦੇ ਵੱਲੋਂ ਬੇਅੰਤ 100 ਲੱਖ ਦੰਬੜਾ ਔਰ ਸਾਡੀ ਢਾਡੀ ਕਲਾ ਦੇ ਵਿੱਚੋਂ ਜਿਹੜੇ ਪਿਤਾਮਾ ਢਾਡੀ ਮੰਨੇ ਜਾਂਦੇ ਹੈ ਸਰਦਾਰ ਸਿੰਘ ਸਰਦਾਰ ਪਿਆਰਾ ਸਿੰਘ ਜੀ ਮਾਲੋਵਾ ਢਾਡੀ ਕਲਾ ਦੇ ਵਿੱਚੋਂ ਮਹਾਨ ਢਾਡੀ ਸਨ ਉਹਨਾਂ ਦੇ ਨਾਮ ਉੱਤੇ ਵੀ 100 ਲੱਖ ਦੰਬੜਾ ਆਇਆ ਭਾਈ ਹਰਦੇਵ ਚੰਦਰ ਜੀ ਕਨੇਡਾ ਵਾਲੇ ਉਹਨਾਂ ਦੇ ਵੱਲੋਂ ਬੇਅੰਤ ਮਾਨ ਉਹਨਾਂ ਦੇ ਪਰਿਵਾਰ ਵੱਲੋਂ ਭਾਈ ਪਰਿਵਾਰ ਵੱਲੋਂ ਬੇਅੰਤ ਮਾਨ ਸਤਿਕਾਰ ਨਾਲ ਨਵਾਜਿਆ ਗਿਆ ਔਰ ਭਾਈ ਸੁਖਦੇਵ ਸਿੰਘ ਜੀ ਸਮਰਾ ਸਾਹਿਬ ਉਹਨਾਂ ਵੱਲੋਂ ਵੀ 100 ਲੱਖ ਦੰਬੜਾ ਮਾਨ ਸਤਿਕਾਰ ਨਾਲ ਭੇਜਿਆ ਗਿਆ ਬਹੁਤ ਬਹੁਤ ਧੰਨਵਾਦ ਸਰਦਾਰ ਦਵਿੰਦਰ ਸਿੰਘ ਡਬਈ ਵਾਲੇ ਉਹਨਾਂ ਦੇ ਵੱਲੋਂ ਵੀ ਹੁਣ 100 ਲੱਖ ਦੰਬੜਾ ਭੇਜਿਆ ਗਿਆ ਹੈ ਔਰ ਤਮੀਜ਼ਾ ਸਾਉਣ ਸਰਬਸ ਜਦੋਂ ਵੀ ਇਹਨਾਂ ਦੇ ਕੋਲ ਆਈਏ ਕੁਝ ਸਿੱਖਣ ਨੂੰ ਮਿਲਦਾ ਹੈ ਉਹਨਾਂ ਦੇ ਵੱਲੋਂ ਵੀ 50 ਲੱਖ ਦੰਬੜੇ ਦੇ ਨਾਲ ਮਾਨ ਸਤਿਕਾਰ ਨਾਲ ਨਵਾਜਿਆ ਗਿਆ ਪਿਆਰੋ ਮੈਂ ਇਹ ਨਹੀਂ ਕਹਿਣਾ ਵੀ 10 ਰੁਪਈਏ ਲੈ ਕੇ ਆਏ ਹੋ ਜਿੰਨਾ ਵੀ ਲੈ ਕੇ ਆਏ ਹੋ ਸਾਡਾ ਸਾਰਿਆਂ ਦਾ ਬਹੁਤ